मालिक सब का भला ते सब दी खैर। इस कार च नौकरी कीता है चले हले काम शुरू नहीं तेरे पहले चले। शहजादा चीता बब्बर शेर चूहा। इस कार च मैं नौकरी कीता भाई साहब। इस कार का जो मालक है आप तो अमरीका बैठा हुआ है तो सानू इतने नौकरी तो लाया हुआ है। इस कार च एक मामा है एक ओदा ती है। चलो पर सानू कोई गल नहीं असं इस कार के चौकीदार है तो चौकीदार ही करना भाई साहब। असा और की करना है हूँ बोल। हाँ भाई साहब कार ही ने जो दिल करे अम्मी कार कोई नहीं मैं रोटी मंगी है अम्मी नहीं वीजे दे पैसे साडे कोल लैके आप गायब हो गए। अच्छा तुसा उनू वीजे दे पैसे दित्ती है। ओए दित्ते ने ओए अच्छा तुसा दित्ती है मिलाओ साड़े नाल युगांडा जाना सी बड़े औखे पैसे जोड़े ने तीन बंदे केएफसी च लगे सन कट दिते क्यों आपस च लगे सन बैठा युगांडा तू युगांडा रहन दे हाँ। तेन एक उस तो भी चंगे मुल्क घलने कितने फिंगरलैंड चाचा पहुंच गया अस्सलाम वालेकुम। हाँ पहुंच गया बेफिक्र हो जी तुसी टेंशन लैन की कोई लोड़ नहीं यकीन करो अपना वीजा लग गया अल्लाह खैर करे कोई गल नहीं मेरी गल हो गई है। आ कल परसों मेरी टिकट भी लग जानी है तुहाडे पुत्र ने जाते बह के जाना मैं कहने लंडन जाना गए उत्थे करोड़ों रुपये इकट्ठे करके लै के आने कोई गल नहीं जो लंडन दियां बचियां शादी भी अपनी हो जाती छाड़ दे कोई गल नहीं। अच्छा पहुंच गया भाई साहब गल छोटा करो सवेरे तेरे पनूजिया काम ते भी जाना है। तेरा मी ठीक है पठान अपने मंगेतर नूं फोन करके कहिंदा मेरे वास्ते कुछ भेज उन्हें लत भेज दी किनारे बच्चा पैदा होया ना रखता समुंदर खान जो कोई लारी अड्डे पैदा होया तो ना रखता न्यू खान जो कोई भैन दे घर पैदा होया तो ना रखता भैन खान ते तेरा पंजाबी दा भी पता सोने नारे बच्चा दरख्त ले पैदा होया तो ना रख दिता मोहम्मद बूटा बेहतरीन बच्चा कोटे तो डेक के बच के ना रख दिता अल्लाह दिता चंगा रे सही ने बच्चा बच्चा किसे पठान ना पड़े गया ना रख दिता वाशल ओ भाई चवल ले बच्चा तेरे की पुटा साडा की पुटा जे बच्चा ने फिल्मा दे अजीबो गरीब ना आए गए ने की ना ने इना दी फिल्म दा ना की ने तड़े बड़े अंदर जाके देखो ते किन्ने ही बड़े जे तेरा फिल्म भी देखया तेरा फिल्म दा गाना गाना भी देखया मैं की ए केड़ा गाना है जदों सोवा माई दे नेड़े होवा मंजी च डांग पेरदा तैनू जो पता मंजी च डांग पेरदा बिस्तरा पूंजे कर ला एक लत चुका सवेर पा दे दूजा चुका नेर पा दे एडी तो वापटा दी बची तुहाडे केड़े गाने कुर्ती है गिली गिली लाचा भी गिला गिला बबलू पा बबलू नहीं वेला तू गुलखान नू कह ला ओए खान पप्पियां दे पैसे सिस्टम की है मसला की है मामा कि मामा
मामा कित्थे वे मामा एक बारी पुछदा की है मामा कित्थे आ पैसे लेने ने वीजा नहीं साडा लवाया अच्छा हां जी तुसी भी वीजा दे पैसे दिते ने हां जी ये बात है तो लग जाएगा इथों तो वीजा डायरेक्ट लगदा जी डायरेक्ट कित्थे ना कोई रस्ते च रुकावट ना कोई जहाज दा पेट्रोल डायरेक्ट चौधरी साहब जी गल ए गई है कि मेरे को पिंड दी चिड़िया मजा गावे कि असी ना सारिया वेच के मामे नू पैसे दिते ने मेरा बार इंग्लैंड दा वीजा लवो अच्छा ठीक है उन्होंने कहा जी वीजा तुहाडा लग जाएगा अच्छा हुण पैसे दे छड़े ने ते टिकट नहीं आ रही टिकट भी आ जाएगी ते कदों आएगी ओ भी आ जाएगी तुहाडा मसला चौधरी साहब मैं हां मैं तेनू चौधरी कहण हालांकि तेरे नाल मोटी चौधरी नू पिंड निकलदी ₹50,000 कमाल ही जुआ ने बच्चे दिते ने एक जवान हो गया खलोता ही पैसे लेने ने तुसी हां जी लेने ने दफ्तर जाके लवो उथे पहुंचो अच्छा जी दफ्तर पहुंचोगे तो तुम्हारे पैसे लपड़े ने तो तुम्हारे पैसे गए वैसे मेरे को एक शेर याद आया वो की है कहंदा आलू मटर पकाए हुए नहीं आहे बन्नेया दे जिस्मा ते मुंह डड्डुआ दे लाए हुए नहीं तुहानू सारे नु वेख के एक मिनट भी अदबी शेर याद आ गए वो की है तुहानू पंजन वेख के कहंदा हमारे भी क्या नसीब है फराज हा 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 हमारे भी क्या नसीब है फराज जमीन बिजली तो बंजर रिश्तेदार निकले तो कंजर भाई साहब एक कंजर होने के मैं तो पठान दाने फसलां दे शकलों ही लगदे ओ मैनू गंदियां नस्लां दे चलो पहुंचो दफ्तर पहुंचो घर नहीं मिलता हूं कोई गल यार करने वाला नहीं मसला की बन गया जी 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 बार बारो बार मेरा पुत्र बारो बार सीधा छिछर वाली नहर दे विच अच्छा जी खान साहब तुहाडा की मसला है भाई साहब हमारे को ड्यूटी बताओ हम क्या ड्यूटी करेगा तुम इधर ड्यूटी करेगा तुम इधर खड़ा होगा इधर दरवाजे के पास ठीक है हाँ तो फिर तुहाडा ड्यूटी शुरू हो जाएगा ए पठान वैसे तुसी कौन लोग पठान मसूम लोग तुसी मसूम इन वर्गा मसूम तो मैं वेखना ही नहीं एक पठान फोन ते गल कर रहा है हेलो कौन बोल रहा है अगो आवाज आई मैं बोल रहा है कहते ये तो कमाल हो गया उधर से भी मैं बोल रहा वाह भाई साहब ये तो सची मुची विया होया इन पहली सलामी हुई तो चीज लैन टुर गया कोकोमोल लड़ गया कोकोमोल खान साहब तुहाडी इत्थे ड्यूटी है दरवाजे दे उत्ते ठीक है भाई साहब है बात इत्थे ड्यूटी है तुहाडी जेड़ा बंदा बाहरों आएगा ओदे कोलों दा नाम पता पुछ के फिर सानू दसना ठीक है फिर असीं जे कहांगे ते ओनू अंदर भेजना अच्छा पहले जेड़ा आए भाई साहब उन्हूं बाहर खड़ा करना है ओनू बाहर खड़ा करना ओदा नाम पता पुछ के जदों असीं कहांगे फिर ओनू अंदर भेजना ते जेड़ा बंदा आवे ओनू पहले खड़ा करना है हाँ खड़ा करना है खड़ा करना है ओनू बाहर खड़ा करके ओदा नाम पता पुछ के ते फिर ओनू अंदर भेजना है अच्छा जेड़ा बंदा आए पहले खड़ा करना है फिर अंदर करना है ते जदों खड़ा ही नहीं करेगा ते अंदर किवें होएगा चवले जाण दिए भाई साहब जेड़ा बंदा बाहरों आएगा ओनू ओदा नाम पता पुछ के सानू दसना है ठीक है अगर असीं कहांगे ते फिर अंदर करना है पहले खड़ा करना है कि अंदर करना है कि पहले अंदर करना है फिर खड़ा करना है जे इंज हुंदा ही ते करके वेख ला वालेकुम सलाम फिर टुरो कोई गल नहीं आहो भाई साहब आप सब लोग ताड़ी मारो ये उठ के मेरे डंडे पे बैठ के दिखाएगी ओए बदतमीज की ताड़ी मारो ये तुम्हारे डंडे पे बैठ के दिखाएगी जे मैं ताड़ी मरवा के तेन उंगल दबा दिया तो फिर
नौकरी करन खजल होन मैं नजर नहीं आए। अच्छा थले थले मरो वेखोगे तो तुहानू नजर आवांगा ना, तुसी उत्ते उत्ते बंदे जा रही है। जिदन तेरी पतीली मेरे ढाए चढ़ गई होगी रेत आले कूचे ना मानी है ताकि हल्की सी जरीटे पड़ जाए। मेरी गल सुन, मैं नुकरानी है वा पर मैं थोड़ी स्पेशल। की स्पेशल है तू है अपने ना और तुसे साहब बड़ा को पूछी साहब अगर मैं इथे साहब 6 महीने होण मेरी तनखा डाके बैठे ने तैनू मिली है कि नहीं? नहीं मैनू भी नहीं मिली। मैं ते कहना तनखा मिले ते अगे असी ब्याह रखिए किन्ने मजे होण। ओए ओए सच्ची है ना तेरा मेरा ब्याह होवे तू रसाई च मेनू लभदी रहवे मैं तेनू लभदा रहा। मां दी कढ़ाई च निकले लोकी तुहानू पापड़ पापड़ क्यों कहिंदे ने? चंद ने पापड़ जिहदी जिहदी अम्मी दा नाम सलंटी है ना ओह कहिंदा बकवास बंद कर। मेरे बहनोई ने मेनू इथे मालक रखा मेरा तू नौकर है। अच्छा जी हाँ चलो पैसे तो ओही घल देने ना। शुक्र कर तेनू नौकर रखे है बदतमीज। नहीं ते जाहिल। नहीं ते एदी वजह तो ईद वाले दिन मैनू छितर पै गया। ओ क्यों? मैनू ईद मिलन दे आ लोकी समझन दे ने भैड़े काम करन दे ने। और जदों मैं जफ्फी पाई है उदों नहीं महसूस होया। हाँ और जदों मैं कंड ते थापड़ा दिता ना उदों लोकी कहण दे सने केड़ी ढोलकी बजाउण दी। अंदर बह के लोटे नाल दुख सुख कर रहा अब वेले ना तू वड्डा होया ना मैं वड्डा होया वेले ओ मामा तेरा। चलो खबे पासे वाले लामा दिता उन्हां दी कुकड़ी नूं सैंता मारना ते मेरे सामने क्यों कुड़कुड़ करदी है आंडा देना ते किसे नुकरे जाके ते मैं वापस मैनूं कि पुंडा चुकी इंज ही करदी है बकवास करदा बस ठीक है मेरे वाल ध्यान रख तनखाह तेरी बच जाएगी। तू कद बधवा सकना मेरे को उम्मीद मिलू बड़े तजर्बे कर तेरा मैं एहसान मंद ना ना होवा। एहसान की है जी? तू मेरा मोसन ना होवे तो मिंट ना इथे रखा। एहसान की है? 12 साल हो गए ने मामी तुहाडी नू मर गया। अच्छा अल्लाह तेरा भला करे। जेड़ा ना ठंड वेंदा ना धुंध बैठा उठ के मेरिया पिनिया छिनिया मल देंदा। मेहरबानी मेनू इस काम तो इस्तीफा दियो।
मैं पहले बड़ा परेशान है यार। क्यों परेशान हो तुम साहब? आ मेरी भनेवी नहीं शुमाला। हां जी हां जी। ओदा प्यो अमेरिका च बैठ के ओदा ब्याह अमेरिका करना चाहंदा है। है गल करन वाली। ते तुसी की चांदे हो? मैं चाहना ओदा ब्याह पाकिस्तान च होवे। बेबाल। तुहाडी की सलाह है? साडी भी इही सलाह। मेरी ते इही सलाह है पाकिस्तान च होए बल्कि असी घर दे विच होए। हां। कोई नीवा जिहा रिश्ता वेख ते ब्याह दे हो। हां। कपड़े पा लिये घर च जवान मामा फिरन दे है। मामा जी कपड़े पाए ने? मामा जी खुली कमीज पाई है। खुले कपड़े पा। मामा जी और किन्ने पावां? ए देखो ए देखो ए देखो ना ए देखो जिस मामे दा ध्यान किथे किथे पैन दे है। मैं तो लगता है कोई बगैरत फैमिली च मैं नौकरी कर रहा है। क्या है? नहीं ये है ये है कल मुझे मैंने कहा ना उन कार ना समझा मैं बाहर लोगों को लगा था थोड़ा वे कितना टैट पजामा एक किसी ने उधर टेले बाहर आए। मामा जी पैंटे पैंटे इंच दी हों दी है खुले कपड़े पा के आया कल मेरे सामने। मामा जी ये तो बड़ा हूँ तंबू पा के आवा। बकवास बंद कर मामे के बोल नहीं है। फैशन है फैशन है मामा जी। चोचो यही ना होते। मामा जी सॉरी मामा। ए दस तेरा प्यो चाहता तेरा ब्याह अमेरिका होवे। हां जी मैं चाहता तेरा ब्याह पाकिस्तान च होवे। तू की चाहनी है? मामा जी मैं भी थोड़ी हम मजाज है गई हां। ए बार जी अगर तुसी चाहते हो कि मेरी शादी पाकिस्तान च होए तो पाकिस्तान च मैं भी करा। वेरी गुड पुत्र तू मेरा सिर फकर नाल ऊंचा कर देता है। बिल्कुल पाकिस्तान च ब्याह करो पाकिस्तान ना मोहब्बत करो। yes. पूरी दुनिया फिर के वे लो पाकिस्तान वर्गा प्यारा मुल्क पूरी दुनिया च नहीं नजर आएगा। ये वर्गा मुल्क ते है ही कोई नहीं। हां एथे ना मुसीबत ना आफत पाकिस्तान च ते आ ही नहीं सकदी। बिल्कुल सारे ते वेले फिरन रहे। एक भरा दुबई गया 6 मूंज पाण पा के पचकार के मारण बड़ा दुबई हुंदा है। बड़ा दुबई हुंदा है बड़ा सोहना सूट पाया बड़ा दुबई हों दुबई जरा खजल हो गया पुछो जाके। गबरू तेन पूरे मुल्क चो नहीं लभना। जिडे जिडे मुंडे तू ओथे वेखे ना इस्लामाबाद ओडे ओडे इन्होंने सियालकोट दरवाजे सीखा ते चाड़े ਉਹਨਾਂ ਪੈਸੇ ਦੀ ਨਹੀਂ ਪ੍ਰਵਾਹ 50 ਲੱਖ ਵਿਆਹ ਦਿਲਾ ਦੇਣਗੇ ਦਿਲ ਕਰੇ ਮਹੀਨੇ ਬਾਅਦ ਤਲਾਕ ਹੋ ਜਾਏ। ਓ ਬਿਲਕੁਲ ਇਹ ਸ਼ਹਜ਼ਾਦੇ ਨੇ ਦਾਲ ਚੌਲਾਂ ਦੀ ਪਲੇਟ ਨਹੀਂ ਭੁੱਲਦੇ। ਚੱਚੀ ਗੋਲ ਗੱਪੇ ਖਵਾ ਕੇ 2-2 ਮਹੀਨੇ ਦੀ ਕੁੜੀ ਨੂੰ ਹਿੱਲਣ ਦਿੰਦੇ। ਉਹ ਇੰਨਾ ਹੀ ਕਵੇ ਚਾਨੂ ਆ ਮੈਂ ਜਾਉਂ ਆ ਬੈ ਇੱਥੇ ਭਣੇ ਵੀ ਬੈ ਬੈ ਉਹ ਮੰਮੀ ਡੈਡੀ ਲੋਕ ਬੱਚੇ 2 ਹੀ ਅੱਛੇ ਇੱਥੇ ਜਿੰਨੀ ਦੇਰ ਤੱਕ 7 ਨਾ ਟੱਪੋ ਦਾਦਾ ਕੁੱਟਣ ਲੱਗ ਪੈਂਦਾ ਮਾਮਾ ਕਮਜ਼ੋਰ ਹੈ ਬਿਮਾਰ ਹੈ। ਆ ਅੱਛਾ ਮੇਰੀ ਗੱਲ ਸੁਣੋ ਇੰਜ ਕਰਨੀ ਆ ਲਾਹੌਰ ਕਰ ਲੈਣੀ ਆ। ਸਦਕੇ ਜਾਵਾਂ ਕੀ ਫਾਇਦਾ? ਕਿਉਂ ਮਾਮਾ ਜੀ ਹੈ ਉਹਨਾਂ ਨੇ ਦਾਲ ਆ ਕੇ ਨਿਕਲ ਜਾਣਾ। ਅੱਛਾ ਆ ਮੇਰੇ ਨਾਲ ਸਲਾਮੀਆਂ ਦੋ ਅਧਕਾਰ ਸਮਝ ਆਈ ਹੈ ਮੰਮੀ ਲੱਗ ਰਹੀ ਹੈ ਕੱਲੀ ਰੱਖਣ ਦੇ ਹੀ ਹੈ लड़ू दा नहीं पता जो मर्जी कर लांगे असी। असी की मतलब? हाँ जी असी। हाँ जी असी तेरे सामने विआह हुंदा होए ना ते तेनु दंदल पई जांदी आ। बजा तमीज नहीं है बोलन दी। तमीज अच्छा मेरी गल सुनो मामा जी। हां मेरी ना फ्रेंड है। हाँ। मैं उनु फोन कीता है असल च बहुत तेज और शातिर हैगी है। कोई ऐसा तरीका होवे तेरा प्यो टल जाए।
मैं ना मामा जी फोन किया है, वो आ ही रही होगी। तुसी नाश्ता कर भाई साहब, भाई बड़ा सोना कुड़ी आया है। अच्छा ते अंदर करना है? ओए मैं नाश्ता कर लिया। बुला के ले आ। ठीक है भाई साहब, बीबी जी से ली हो। अस्सलाम वालेकुम। वालेकुम। मामा जी मेरी फ्रेंड है। हेलो जूली। शादी अमेरिका असी चाहने पाकिस्तान च होवे। अच्छा। प्यो ने थोड़े दिन लई आना है, जिन्ने दिन रवे टप जाए टाइम है बस। बिल्कुल। कुछ तरीका सोच सोचना पेगा। सोचो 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 क्या बदतमीजी है, क्या चाहते हो तुम? तुसी आप साडी सोच दे विच इंटरफेल कर रहे हो। सोचो भाई सोचो सोचो घूम के सोचो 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 जुतियां पाइयां लाओ तेरे को मेरे को पोटा पोटा नीलिया हो मैं लाई ना। हाँ तो फिर पता है ना जो मैं पाई ना शैतान ही पूरी। हाँ कराए ना मामा जी, वो प्यो तेरा आएगा ओनु कहांगे तू अपने मैरिज कर लईए। अच्छा किराए का शोहर लभने ओनु पैसे देने आ। जिन्ने दिन तेरे प्यो ने रहना उन्ने दिन तेरा जैली खावंद बन के नाल ना रवे, प्यो तेरा टुर जाएगा ओनु कढ देंगे। वाओ मामा जी किराए का शोहर लभ लगे हो। हाँ ते तुसी नहीं चाहते तुहाडा ओसी तनखाह च सर जे तू नाल ही होना है। अच्छा हाँ अमीर जोड़ी अपना कुत्ता नाल नाल ही रख दी है। अच्छा मामा जी मैं शादी किन दिन करांगी, कोई है जिन दिन मैं शादी कर सका? लभ लेने आ लभ लेने आ। है कोई है कोई
उम्मीदवार खान साहब आए ने टिकटॉक कर मामा जी नकाब वाला मौलवी भी आया है खान अली साहब साडा ड्रामा देख रहे ने उन्हां नु वेलकम कर ले आ और ताड़ियां भरपूर दी मेहरबानी किसी आए की कह रही बेटा मैं के मामा जी नकाब वाला मौलवी भी आया आज पुत्रे नकाब वाला नहीं है तलाकां वाला ही आज ते फ्रंट ते बैठे हो मस्जिद दा सीमेंट ते नहीं बेच आए ਤੁਸੀਂ ਤਾਂ ਸਾਨੂੰ ਸਮਝਾਉਣ ਆਏ ਸੋ ਆ ਵੀ ਅਸੀਂ ਕੰਮੇ ਲੱਗੇ ਹੋ ਇਹਦੀ ਵੀ ਕੀ ਜ਼ਿੰਦਗੀ ਹੈ ਆ ਰਾਤ ਨੂੰ ਡਾਂਸ ਵੇਂਦਾ ਸਵੇਰੇ ਲੋਕਾਂ ਦੇ ਬੱਚਿਆਂ ਨੂੰ ਫੂਕਾ ਮਾਰਦਾ ਅੱਛਾ ਸ਼ੋਹਰ ਕਿੱਥੋਂ ਲੱਭਾ ਉਹ ਦੱਸੋ ਮੈਨੂੰ ਸ਼ੋਹਰ ਕਾ ਅਖਬਾਰ ਚ ਇਸ਼ਤਿਹਾਰ ਦਿੰਦੇ ਆ ਹਾਂ ਅਖਬਾਰ ਚੜ ਦਿੰਦੇ ਆ ਕਿ ਸਾਨੂੰ ਕੋਈ ਗਰੀਬ ਕੋਈ ਮਸਕੀਨ ਹੋਏਗਾ ਜਿਹਨੂੰ ਪੈਸਿਆਂ ਦੀ ਥੋੜ ਹੋਏਗੀ ਓਏ ਟਮਾਟਰ ਜੀ ਇਧਰਾ ਟਮਾਟਰ ਨਹੀਂ ਇਹ ਚੰਗਾ ਭਲਾ ਖੀਰਾ ਹੋ ਗਿਆ ਜੀ मुबारक अस्सलाम वालेकुम वालेकुम अस्सलाम सर प्लीज लचक ची चलो जरा फिर फिर टुर लो माशाल्लाह बाथरूम का एग्जास्ट ही लग रहे हो तुसी बहनोई चो नुक्स ना कड्डो अपनी बच्ची किधरे होर ब्याह लो जाओ बड़ी गल है मैं टोकन भी नहीं सुटिया फिर पावा वेख लिया मैं असल च अमेरिका तो फ्रॉम अमेरिका अमेरिका तो आयो yeah. अमेरिका वाले ने अपने गिने ने पूरे ने तुहानू कढ़ दिता ने मुनासिब जीयां गल्लां कर रहे हो तुसी नहीं नहीं तुसी अपना सही तारफ कराओ असल च मैं अपने बेटे के चक्कर च आया जी ओ, मैं सुनिया तुहाडी बच्ची नूं शादी की हाजत हो रही है ये हाजत किधर ना रखी है जी शादी की जरूरत है आए तुसी अमेरिका तो गल्लां तुसी मंडियाले ते गेड़ियां कर रहे वेख लो हुण तुसी पहले मुनेता घंटा बाहर खड़ा रखे बंदा मुनासिब है कोई बंदा बेंच ते रखो उत्थे अच्छा ये पठान है तुहाडा या पठान की गरीबी है अच्छा ले जहाज ते बैठा मेरे नाल एक पठान बैठा हुआ अच्छा ओए होए होए एक एयर होस्टल नु कहंदा इधर आओ कहंदी जी खान साहब उन्हें इत्थे बैज लाया उत्ते लिखा नजमा कहंदा बहुत प्यारा नाम है नजमा कहंदी जी शुक्रिया अच्छा ये दूसरे का नाम क्या है उन्हें क्या वो बूटा है दूसरा पायलट वो जहाज चलाउंदा है बात है आए भी मेरे जहाज बैठा होया सी एयर होस्टेस आके कहंदी आप क्या लेंगे अब कहंदा दूध का गिलास उन्हें गिलास पड़या ना लाया पर के देता ते घबरा गया कहंदा शुक्र है मैं पानी नहीं मांग लिया एक पठान ना एक पठान छुरी लैके अपनी मशूक दा ना अपनी बात लिख रहा है इंग्लिश दे विच हां बाद च रोई जे मैं कह खान साहब क्या हुआ कहता यार वो स्पेलिंग गलत हो गई स्पेलिंग गलत आ सड़क के ऊपर डाला खड़ा एक पठान खड़ा है अच्छा मैं कह खान साहब खैर है कहता यार पेट्रोल नहीं है अभी छह बंदे ने धक्का लाया उन्होंने धक्का मार के डेढ़ किलोमीटर पेट्रोल तो लैके गए अच्छा बिच पेट्रोल पवा रहे पिछे मैं वेखिया ड्रम मैं कह खान साहब ड्रम में क्या है इसमें पेट्रोल है तो मैं क्या उत्थे क्यों नहीं पाया ये हमने मुश्किल वक्त वास्ते रखा हुआ है मैं पूछे मैं कहो तेरा
पुत्र अगर चंगा नचदी है तो इत्थे लाया साड़ियां ठीक नहीं नच रही यकीन कर ये थोड़े को कन कुतरे होंगे शिकारी कुत्ता ही लगना सी माशाल्लाह न्यौलियां दी फौज दे सिपा सलार असि इत्थे रिश्ते आए तुसी छोटे हो किसे वड्डे नूं भेजो अमरीका च भी चंगड़ हुंदे ने साहब जी जिहड़े इत्थे पहुंच गए उत्थे भी पहुंचे होणे वजह तो दसो तुहाडी बेटी दे रिश्ते दे बारे च आया जी अच्छा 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 इश्तिहार बन के आए नहीं जी असा ओहदे कोठे ते कपड़े सुकने पाए सन उत्थों अंदाजा लाया कि रिश्ता हो जाना चाहिए टूट गया की करांगे बड़ी खूबसूरत है शरारती कार्ड चेक कर रहे बोली नसल चो नहीं ਨਹੀਂ ਇਹ
जनाब तुसी रिश्ता देना या साड़ी नसल लबनी है ओ तुसी आप दसन दे हो सानू कि ओए बड़े बदतमीज लोग ने इनन बाहर कढ चला मारे किन्नो राज कोई रिश्ता नहीं करना करके जाना रिश्ता आवे ढड़ ना गल करया जे तके ना करके जाना इथे मामे लगदे हो मामे तुसी मामे लगदे हो पुत्ता तेरी बात अगे भी बहुत दफा सानू छितर पे है जाना है कि नहीं है किन्ने जाना है चलो ए बाहर किथे चलो बाहर चलो मारी ना अल्लाह पाक दी कसम भीड़ हुंदी आ चल मैं चल बाहर चल बाहर किथे जा चढ़िया नहीं जाता ਤੈਨੂੰ
ਬਾਬਾ ਸਾਡਾ ਘੋੜਾ ਮਰ ਗਿਆ ਜੇ ਓ ਘੋੜਾ ਮਰ ਗਿਆ ਜੇ ਓ ਘੋੜਾ ਮਰ ਗਿਆ ਜੇ ਓ ਮਰਿਆ ਕਿਵੇਂ ਆ ਘੋੜੇ ਅਸਲ ਘੋੜੇ ਤੇ ਪੈਰ ਆ ਗਿਆ ਲੱਤਾਂ ਤੇ ਮੌਜਾ ਹੀ ਮੌਜਾ ਮੌਜਾ ਬਲੱਡ ਪ੍ਰੈਸ਼ਰ ਫੂਪੜੇ ਫੂਪੜੇ ਬਲੱਡ ਪ੍ਰੈਸ਼ਰ ਓ ਕਾਕਾ ਥੋੜੇ ਜਿਹਾ ਥੱਲੇ ਹਲੇ ਦੀ ਗੱਲ ਹੋਈ ਸੀ ਕਿਉਂ ਕੀਤੀ ਆ ਨਹੀਂ ਜਾਣਦਾ ਮੈਂ ਕੋਈ ਚਾਲ ਲਈ ਆਇਆ ਤੇ ਕਾਹਦੇ ਲਈ ਆਇਆ
ਤਤਲੇ ਜਾਣੇ ਗੱਡੀ ਨਹੀਂ ਮਿਲਣ ਡਈ। ਮੈਂ ਕਿਹਾ ਚੱਲ ਸੁਬਹ ਸੁਬਹ ਨਿਕਲ ਜਾਂਗੇ। ਤੇ ਇਹ ਨਾਨੀ ਦਾ ਘਰ ਹੈ ਜਿੱਥੇ ਆਵੜਿਆ ਰਾਤ ਕੱਢਣ ਲਈ। ਉਹ ਬੂਹਾ ਖੁੱਲ੍ਹਾ ਸੀ, ਮੈਂ ਆਵੜਿਆ। ਓਏ ਬਾਹਰ ਚੱਲ ਚੱਲ, ਸੁਬਹ ਜਾਵਾਂਗਾ। ਕਿਹਾ ਨਾ ਗੱਡੀ ਨਹੀਂ ਚੱਲਦੀ। ਲਾਸ਼ ਜਾਣੀ ਹੈ ਤਾਂ ਸਮਝ ਆਈ ਆ, ਬਾਹਰ ਨਿਕਲ ਜਾ। सुबह चला जाएगा, क्या सुबह क्यों जाएगा? तू नहीं जाएगा। इस टाइम नहीं गड्डी मिल रही, मैं किथे जाऊंगा? ठेका ले तुसी, सुबह चला जाएगा। लो लगती निकल जाएगा। ओए इनू समझा ना, जेड़ा लाश हो जानी है, जेड़ा ताड़ी नहीं मनन दिया, उन्हें मेरी किथे मननी है? मार पानी मेनू। चल सुबह चला जाएगा, क्या जूए? हुणे ही जाना तू, हुणे ही। हुणे की तू? हुणे ही ऐसे टाइम। की टाइम होया? सुबह चला जाएगा, क्या ना ही जाएगा। चलो ठीक है, चल कुंडी मार बाहर कट के। कुंडी मेरे को नहीं बजनी, तुम आप मारो। की है तेनू? इधर कौन है? औरतां ने। केड़ियां मुछां वालियां औरतां? केड़ियां मुछां वालियां औरतां? बस उन्हां दी थ्रेडिंग होण वाली की लूम फोटी पैंदे ने। मैं कहना इज्जत नाल टुर जा, इत्थे क्यों बैठा है? टाइम की हो गया? सुबह दान किन्ने बजे हुंदी? तू मामा लगना, तू हुण ही निकल। चलो इधर भी औरतां ने, इधर भी। हाँ तुसीं सौण भी नहीं डे। ओ साडा घर है, असीं सोईए ना सोईए, तू मामा लगना। अपना पेठा कद्दू साहब, तुहानूं होश क्यों नहीं आ रही? कह ले सुबह सुबह निकल जा, मैं सुबह सुबह। तैनूं हुणे ही जाणा पैणा, हुणे ही जाणा तू, हुणे ही। तैनूं जाणा ही पैणा, जाणा ही पैणा। तैनूं मैं कहण डिया, तैनूं जाणा पैणा। ए शरीफां दा घर है। ਹਾਂਜੀ ਇਹ ਸ਼ਰੀਫਾਂ ਦਾ ਘਰ ਹੈ। ਜਾ ਜਾ ਕੇ ਸ਼ਰੀਫਾਂ ਨੂੰ ਕਹਿ ਬੂਟਾ ਆਇਆ। ਜਾ ਕਿਹੜਾ ਬੂਟਾ? ਕਿਹੜਾ ਹੈ? ਚੱਲ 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 ਇੱਥੋਂ। ਕਿੱਥੋਂ ਬੱਚਿਆ? ਕਿੱਥੋਂ ਕਿੱਥੋਂ ਤੂੰ? ਨਿਕਲ ਨਿਕਲ ਨਿਕਲ। ਇਹਨੇ ਉਂਝ ਨਹੀਂ ਹੀ ਜਾ। ਇਹ ਗੱਲ ਇਹੋ ਜਿਹਾ ਨੂੰ ਮੈਂ ਹੀ ਟੱਕਰ ਨਾ ਹੁੰਦਾ। ਵਾ ਤੁਸੀਂ ਨਾ ਹੁੰਦੇ, ਇਹਨੂੰ ਮੈਂ ਤਾਂ ਕੱਢ ਹੀ ਦੇਣਾ ਨੀ। ਜਿਵੇਂ ਤੁਸੀਂ ਕੱਢਿਆ ਨਾ ਉਹਨੂੰ, ਗਲਮਿਓ ਫੜਨਾ ਹੈ ਤਾਂ ਬਾਹਰ ਕੱਢ ਦੇਣਾ ਹੈ। ਹੋਰ ਉਹ ਫੇਰ ਆ ਗਿਆ ਤੂੰ, ਇੱਧਰ ਵੀ ਔਰਤਾਂ ਨਾਲਾ ਤੇਰਾ ਲਮਕਣ ਡਿਆ। ਚਲੋ ਸਾਨੂੰ ਤਾਂ ਨੀਵੀਆਂ ਹੋ ਕੇ ਵੇਖਣਾ ਪੈਂਦਾ ਤੇਰੇ ਹਾਣ ਦਾ, ਤੂੰ ਨੀ ਦੱਸਣ ਡਿਆ? ਓਏ ਜਾਣਾ ਹੀ ਕਿ ਨਹੀਂ ਆਏ? ਵਾਕਈ ਤੁਹਾਡਾ ਘਰ? ਹਾਂ ਤੈਨੂੰ ਰਜਿਸਟਰੀ ਬਹਾਵਾਂ ਲਿਆ ਕੇ, ਮੈਂ ਇਸ ਘਰ ਦਾ ਮਾਮਾ। ਅੱਛਾ ਅੱਛਾ, ਪੂਰੇ ਇਲਾਕੇ ਚ ਮਾਮਾ ਸ਼ਮਸੂ ਮਸ਼ਹੂਰ ਹੈ। ਇਹ ਗੱਲ ਉਹ ਮੈਂ ਮਾਮੇ ਸ਼ਮਸੂ ਨੂੰ ਨਹੀਂ ਜਾਣਦਾ, ਲੇਕਿਨ ਮੈਂ ਤੇ ਤੁਹਾਨੂੰ ਚੈੱਕ ਕਰ ਰਿਹਾ ਹਾਂ ਕਿ ਘਰ ਕਿਤੇ ਉਹੋ ਜਿਹਾ ਤੇ ਨਹੀਂ। ਕੀ ਮਤਲਬ ਉਹੋ ਜਿਹਾ? ਕੀ ਮਤਲਬ? ਅਖਬਾਰ ਚ ਇਸ਼ਤਿਹਾਰ ਜਿਹੜਾ ਛੱਡਿਆ ਤੁਸੀਂ ਛੱਡਿਆ? ਆਹੋ ਆਹੋ ਆਹੋ। ਰਿਸ਼ਤੇ ਮੁਤਲਕ ਨੌਕਰੀ ਸ਼ੌਕਰੀ ਚਾਹੀਦੀ, ਇਸ਼ਤਿਹਾਰ ਬਣ ਗਿਆ। ਤੇ ਪਹਿਲਾਂ ਦੱਸ, ਪਹਿਲਾਂ ਦੱਸ ਹੈ? ਅੱਛਾ ਭਾਵੇਂ ਭਾਵੇਂ ਤੂੰ ਇਸ਼ਤਿਹਾਰ ਪੜ੍ਹ ਕੇ ਆਇਆ ਤੇ ਨੈਣ ਨਕਸ਼ਾ ਹੈ ਨਾ ਜਿਹਦੇ ਨਾਲ ਅਸੀਂ ਰਿਸ਼ਤਾ ਦੇ ਦੇਵਾਂਗੇ? ਨਹੀਂ ਨਹੀਂ ਮੈਂ ਤਾਂ ਪੜ੍ਹ ਕੇ ਆਇਆ ਜੀ, ਇੱਥੇ ਨੌਕਰੀ ਚਾਹੀਦੀ ਕੋਈ। ਹਾਂ ਨੌਕਰੀ, ਨੌਕਰੀ ਤਾਂ ਦੇ ਰਿਹਾ। ਗੱਲ ਸੋਣਾ ਮੁੰਡਿਆ, ਮੇਰਾ ਭਣਵਈਆ ਹੁੰਦਾ ਅਮਰੀਕਾ। ਅੱਛਾ ਉਹ ਆਪਣੀ ਬੱਚੀ ਦੀ ਸ਼ਾਦੀ ਕਰਨਾ ਚਾਹੁੰਦਾ ਅਮਰੀਕਾ 'ਚ, ਮੈਂ ਚਾਹੁੰਦਾ ਪਾਕਿਸਤਾਨ 'ਚ ਹੋਵੇ। ਉਹਨੇ ਥੋੜੇ ਦਿਨਾਂ ਲਈ ਆਉਣਾ, ਜਿੰਨੇ ਦਿਨ ਉਹਨੇ ਇੱਥੇ ਰਹਿਣਾ ਤੂੰ ਜੈਲੀ ਖਾਮਦ ਬਣ ਕੇ ਉਹਦਾ ਨਾਲ ਨਾਲ ਰਹਿਣਾ। ਕਿਹਦਾ? ਸ਼ਮਾਇਲਾ ਮੇਰੀ ਭਾਂਜੀ ਹੈ। ਤੇ ਮੰਮੂ ਕਰਨਾ ਕੀ ਹੈ?
ਮਾਮੂ ਕੌਣ ਹੈ? ਹਾਂਜੀ ਮਾਮੂ ਕੌਣ? ਵੇਖੋ ਤੁਹਾਡੀ ਭਾਣ ਜੀ ਨਾਲ ਜਦੋਂ ਰਿਸ਼ਤਾ ਹੋ ਜਾਣਾ ਤੁਸੀਂ ਮਾਮੂ ਹੀ ਲੱਗੋਗੇ ਨਾ? ਹਲੇ ਗੱਲਬਾਤ ਹੈ ਨਹੀਂ ਹੋਈ। ਤੈਨੂੰ ਸਮਝ ਨਹੀਂ ਲੱਗਣ ਡਈ ਤੈਨੂੰ? ਤੇ ਮਾਮੂ ਤਨਖਾਹ ਸ਼ਨਖਾਹ ਕਿੰਨੀ? 50,000 ਰੁਪਇਆ ਤੈਨੂੰ ਦਿਆਂਗਾ। ਤੇ ਮਾਮੂ ਭਾਣ ਜੀ ਤੁਹਾਡੀ ਕਿੱਡੀ ਕੁ? ਛਿਲੇ ਚ ਛਿਲੇ ਚ ਵਿਆਹ ਕਰਾਉਣਾ ਕਿ ਖਡਾਉਣਾ? ਉਹ ਵਿਆਹ ਕਰਨਾ, ਸਾਰੇ ਜਵਾਨ ਹੈ ਮਾਸ਼ਾਅੱਲਾ, ਫੁੱਲ ਜਵਾਨ ਹੈ। ਅੱਛਾ ਮਾਮੂ। ਹਾਂ ਰੁਪਇਆ ਤੈਨੂੰ ਦਿਆਂਗਾ 2,00,000, ਲੇਕਿਨ ਸ਼ਰਤਾਂ ਨੇ। ਕੀ? ਜਿੰਨੀ ਦੇਰ ਉਹਦੇ ਪਿਓ ਇੱਥੇ ਰਹਿਣਾ ਉਹਨੂੰ ਸ਼ੱਕ ਨਾ ਹੋਵੇ ਤੂੰ ਜੈਲ ਹੀ ਖਾਵਾਂਦੇ, ਉਹ ਬਾਜ਼ਾਰ ਜਾਏ, ਉਹ ਜਿੱਥੇ ਵੀ ਜਾਏ ਉਹ ਸੋਵੇਂ ਬੈਡਰੂਮ 'ਚ, ਤੂੰ ਉਹਦੇ ਨਾਲ ਨਾਲ ਰਹਿਣਾ, ਬੈਡਰੂਮ 'ਚ ਵੀ ਨਾਲ ਸੋਣਾ, ਲੇਕਿਨ ਦੂਰ ਹੱਥ ਵੀ ਨਹੀਂ ਲਾਉਣਾ। ਫਿਰ ਤਨਖਾਹ ਥੋੜ੍ਹੀ ਕੀ ਮਤਲਬ? 2,00,000 ਰੁਪਇਆ ਹੈ, ਕੀ ਕਰਨ ਡਿਆ? 2,00,000 ਰੁਪਇਆ ਤਾਂ ਬਰਦਾਸ਼ਤ ਵੀ ਤਾਂ ਵੇਖ ਨਾ। ਬਰਦਾਸ਼ਤ ਤੂੰ ਕੀ ਮਰਾਦ? ਕੀ ਮਤਲਬ ਹੈ ਤੇਰਾ? ਮਾਮੂ ਤੁਸੀਂ ਆਪ ਦੱਸੋ। ਉਹ ਬਸ 2,00,000 ਰੁਪਇਆ ਬਸ? ਮਾਮੂ ਥੋੜੇ ਨੇ ਨਾ? ਨਹੀਂ ਥੋੜੇ, ਬਹੁਤ ਜ਼ਿਆਦਾ ਨੇ। ਮਾਮੂ ਵੇਖੋ ਨਾ ਬੰਦੇ ਨੂੰ। ਮਾਮੂ ਕਿਹੜਾ ਹੋਵੇ? ਮਾਮੂ ਕਿਹੜਾ ਐਡਾ ਘੋਟ ਕੇ ਮਾਮੂ ਨਾ ਕਹੇ। ਓਏ ਹਲੇ ਉਹ ਰੈਸਲ ਕਰਨ ਲਈ ਆ। ਕੀ ਨਾਮ ਕੀ ਤੁਹਾਡਾ? ਮੇਰਾ ਨਾਮ ਮਾਮਾ ਸ਼ਮਸੂ। ਸ਼ਮਸੂ ਪੁੱਤਰ ਯਾਰ ਮਾਮਾ ਵੀ ਨਹੀਂ ਕਹਿਣ ਦਿੰਦਾ, ਮਾਮਾ ਵੀ ਨਹੀਂ ਕਹਿਣ ਦਿੰਦਾ, ਪੁੱਤਰ ਵੀ ਨਹੀਂ ਕਹਿਣ ਦਿੰਦਾ। ਜਦੋਂ ਗੱਲ ਹੋ ਜਾਏਗੀ ਉਦੋਂ ਮਾਮਾ ਕਹੀ। ਹਲੇ ਸਾਹਿਬ ਜੀ ਕਹਿ 2,00,000 ਰੁਪਇਆ ਬਸ? ਨਹੀਂ ਤੇ ਹੱਥ ਤੱਕ ਨਹੀਂ ਲਾਣਾ, ਗੰਦੀ ਨਜ਼ਰ ਨਾਲ ਵੀ ਨਹੀਂ ਵੇਖਣਾ, ਸਮਝ ਆਈ ਆ? ਫਿਰ ਥੋੜੇ ਨੇ ਪੈਸੇ ਕਿਸ ਤਰ੍ਹਾਂ? ਵੇਖੋ ਨਾ ਬੰਦੇ ਨੂੰ ਫੁੱਲ ਠੰਡ ਲੱਗਣ ਡਈ ਹੋਏ, ਕੋਲ ਗਰਮ ਕੰਬਲ ਵੀ ਪਿਆ ਹੋਏ, ਹਾਂ ਉੱਤੇ ਵੀ ਨਹੀਂ ਲੈਣਾ, ਹਾਂ ਪੈਸੇ ਥੋੜੇ ਨਹੀਂ? ਫੁੱਲ ਠੰਡ ਵੀ ਲੱਗ ਰਹੀ ਹੋਵੇ ਤੇ 2,00,000 ਵੀ ਲਿਆ ਹੋਵੇ, ਹਾਂਜੀ ਤੇ ਇਹ ਵੀ ਕਿ ਪਤਾ ਕਿ ਕੰਬਲ ਦੀ ਪਰਮਿਸ਼ਨ ਨਹੀਂ ਤੇ ਉੱਥੇ 100 ਦੇ ਕੋਲੇ ਮਗਾ ਮਰਨਾ ਹੈ, ਕਰਨੀ ਤਾਂ ਠੰਡ ਦੂੜੀ ਨਾ। ਬਸ 2,00,000 ਰੁਪਇਆ ਨਹੀਂ ਪਤਾ, ਤੂੰ ਤੇ ਜਨਾਬ ਚ ਵੜ ਕੇ ਵੀ ਸੌ ਜਾਣਾ ਜੀ। 2,00,000 ਥੋੜਾ ਜੀ ਬਸ? ਨਹੀਂ 2,00,000 ਮਿਲੇਗਾ ਬਸ? ਤੁਸੀਂ ਸਮਝਣ ਨਹੀਂ ਦੇ, ਬੰਦੇ ਨੂੰ ਭੁੱਖ ਲੱਗੀ ਹੋਏ, ਗਰਮ ਰੋਟੀ ਅੱਗੇ ਪਈ ਹੋਏ, ਹਾਂ ਖਾਣੀ ਵੀ ਨਹੀਂ, ਨਹੀਂ ਤੇ 2,00,000 ਥੋੜਾ ਨਹੀਂ? ਤੈਨੂੰ ਵੀ ਪਤਾ ਰੋਟੀ ਮਾਲਕਾਂ ਦੀ ਹੈ, ਮਾਲਕਾਂ ਮਾਲਕ ਹੀ ਖਾਣਗੇ ਤੇ 100 ਦੀ ਬਾਹਰੋਂ ਮਗਾ ਮਰਨਾ। ਮੈਂ ਸ਼ੁਮਾਇਲਾ ਨੂੰ ਬੁਲਾਉਣਾ, ਪਹਿਲੇ ਉਹਦੀ ਵੀ ਮਰਜ਼ੀ ਮਾਮੂ ਪੁੱਛ ਲਵਾਂ। ਉਹ ਲੜਕੀ ਕੋ ਬੁਲਾਏ ਨਾ ਮਾਮੂ, ਇਹ ਮੈਂ ਨਕਸ਼ਾ ਨੇ ਉਰਦੂ ਬੋਲਣ ਵਾਲੇ ਬੇਟਾ ਆਪ ਕੋ ਨਹੀਂ ਪਤਾ। ਸ਼ੁਮਾਇਲਾ ਮਾਮੂ ਬੁਲਾਏ ਨਾ ਮਾਮੂ। ਉਹ ਬੁਲਾ ਰਿਹਾ ਓਏ, ਅੱਲਾ ਭੈਣ ਮਾਰੇ ਤੀ ਤਾਂ ਤੂੰ ਹੈ ਸ਼ੁਮਾਇਲਾ। ਲੜਕਾ ਕਦੋਂ ਮਿਲੇਗਾ? ਮੈਨੂੰ ਨਹੀਂ ਸਮਝ ਆ ਰਹੀ, ਮਿਲ ਜਾਏਗਾ ਮਿਲ ਜਾਏਗਾ? ਉਰਲੀ ਹੈ ਕਿ ਪਰਲੀ ਹੈ? ਉਰਲੀ ਹੈ। ਹਾਂਜੀ ਉਰਲੀ, ਪੈਕੇਜ ਕਰ ਲਓ, ਪਰਲੀ ਵੀ ਵਿੱਚ ਹੀ ਗੱਲ। ਉਹਦੀ ਬਕਵਾਸ ਵੀ ਨਹੀਂ ਕਰਨੀ ਤੂੰ। ਮੈਂ ਕਹਿੰਦਾ ਦੋਵਾਂ ਦੀ ਗੱਲ ਕਰੋ, ਜਦੋਂ ਬੰਦਾ ਰਹਿਣਾ ਤੇ ਨਕਲੀ ਬਣ ਗਈ ਹੈ ਨਾ। ਬਕਵਾਸ ਕਰ ਰਿਹਾ ਬੇਟਾ, ਇਹ ਕੈਂਡੀਡੇਟ ਆਇਆ ਹੈ ਨਕਲੀ ਖਾਮਦ ਬਣਨ ਲਈ, ਇਹ ਵਾਲਾ, ਹਾਂ ਇਹਨੂੰ ਚੈੱਕ ਚੁੱਕ ਕਰ ਲਓ। ਤੁਸੀਂ ਹੋ? ਓਏ ਮਾਮਾ ਇਹ ਗੰਜਾ ਮੰਜਾ ਕੌਣ ਹੈ? ਇਹਦਾ ਪਹਿਲਾਂ ਵਿਆਹ ਹੋਇਆ ਹੀ ਕਿਉਂ ਨਹੀਂ ਹੋਇਆ? ਮਾਸੂਮ ਪਾਲੜੀ ਹੈ ਲੈ, ਜਿਹਨੂੰ ਗੰਜੇ ਦਾ ਵੀ ਪਤਾ ਮੰਜੇ ਦਾ ਵੀ, ਉਹ ਮਾਸੂਮ ਹੈ ਹਨਾ, ਉਹ ਪਾਲੜੀ ਹੈ ਲੈ। ਬਦਤਮੀਜ਼ੀ ਨਾ ਕਰੋ, ਉਹ ਮੇਰੀ ਦੋਸਤ ਹੈ ਵੀ, ਤੇ ਉਹ ਛੋਟੀ ਅਨਟੱਚ ਹੈ ਵੀ। ਮੈਨੇ ਟੱਚ ਟੂਚ ਤੋਂ ਨਹੀਂ ਪੁੱਛਿਆ, ਮੈਨੇ ਤਾਂ ਪੁੱਛਿਆ ਸ਼ਾਦੀ ਹੋਈ ਹੈ ਜਾਂ ਨਹੀਂ। ਨਹੀਂ ਉਸकी ਸ਼ਾਦੀ ਨਹੀਂ ਹੋਈ ਅਭੀ। ਨਹੀਂ ਹੋਈ? ਨਹੀਂ। ਤੇ ਤੁਹਾਡੀ? ਨਹੀਂ ਮੈਂ ਤਾਂ ਵੀ ਪੜ੍ਹ ਰਹੀ ਹਾਂ। ਤੂੰ ਵੈਸੇ ਤਾਂ ਮੈਂ ਵੀ ਪੜ੍ਹ ਰਹਾ ਹੂੰ। ਕਿੱਥੇ ਆਪ ਕਹਾਂ ਪੜ੍ਹ ਰਹੀ ਹੈ? ਮੈਂ ਇਹ ਲਾਅ ਕਰ ਰਹੀ ਹੈ। ਅੱਛਾ ਅੱਛਾ, ਯੂਨੀਵਰਸਿਟੀ ਮੈਂ? ਹਾਂ ਮੈਂ ਬੱਸ 'ਚ ਪੜ੍ਹਨਾ ਜੀ, ਸਾਡੇ ਨਾਲ ਜਿਹੜੀਆਂ ਬੱਸਾਂ ਹੁੰਦੀਆਂ ਮੈਂ ਉਹਦੇ 'ਚ ਬਹਿਣਾ, ਉਹ ਕੱਟ ਹੀ ਇਹੋ ਜਿਹੀ ਮਾਰਦੇ, ਮੈਂ ਪੜ੍ਹਨਾ ਸ਼ੁਰੂ ਕਰ ਦਿੰਦਾ। ਅੱਛਾ ਅੱਛਾ, ਤੇ ਤੁਸੀਂ ਹੋ ਜੀ? ਜੀ ਮੈਂ ਕਿ ਤੇ ਤੁਸੀਂ ਕੌਣ ਹੋ? ਹੈਲੋ, ਤੁਹਾਡੇ ਪਿਓ ਵਾਲੇ ਸਾਹਿਬ ਜਿਹੜੇ ਤੁਹਾਡੇ? ਮਾਮਾ ਜੀ ਦਾ ਸਿਰ ਕਿੰਨਾ ਭੋਲਾ, ਇਹਦਾ ਵਿਆਹ ਹੋਇਆ ਹੈ ਨਹੀਂ ਮੰਨਣ ਲੈ। ਬਕਵਾਸ ਬੰਦ ਕਰ, ਹੋਇਆ ਜਾਂ ਨਹੀਂ ਤੂੰ ਮੰਮਾ ਲੱਗ ਰਿਹਾ, ਤੁਹਾਨੂੰ ਸਖਤ ਦਾ ਤੇ ਬੋਲੇ ਦਾ ਕਿਵੇਂ ਪਤਾ? ਫਿਰ ਉਹ ਮਾਸੂਮ ਹੈ,
ਆਈ ਸਾਡੀ ਕੀ ਪਤਾ ਕਿਹੜੀ ਗੱਲ ਕਰਨੀ ਹੈ ਕਿਹੜੀ ਨਹੀਂ ਸਾਡਾ ਕਿੰਨਾ ਸਖਤ ਹੈ ਦੇਖੋ ਇਹ ਦੇਖੋ ਇਹ ਦੇਖੋ ਤੁਹਾਡਾ ਹਨਾ ਓ ਚੋਰ ਤਮੀਜ਼ੀ ਤਮੀਜ਼ੀ ਤੁਮੇ ਸ਼ਮੈਲਾ ਜੀ ਬਾਬਾ ਜੀ ਇਹ ਤਰਾ ਕੀ ਹਾਂ ਜੀ ਕੰਮ ਕਰਨੇ ਆਪਣੇ ਕੰਮ ਸੇ ਮਤਲਬ ਰੱਖੋ ਓਕੇ ਓਕੇ ਤੂੰ ਇੱਥੇ ਰਹਿਣੀ ਹੈ ਹਾਂ ਇੱਥੇ ਰਹਿਣਾ ਹਾਂ ਇੱਧਰ ਹੀ ਰਹਿਣਾ ਦੱਸਾਂਗਾ ਤੈਨੂੰ ਮੈਂ ਬੁਆਏਫ੍ਰੈਂਡ ਤੇ ਪੁੱਛ ਲੈ ਕੌਣ ਕੌਣ ਮੇਰੀ ਦੋਸਤ ਚਾਂਦ ਜੈਸੀ ਚਾਂਦ ਜੈਸੀ ਉਤਰੋ ਬੜੀ ਉੱਚੀ ਹੁੰਦਾ ਤੈਨੂੰ ਤੇ ਬਿਲਕੁਲ ਛੋਟਾ ਜਿਹਾ ਦਿਸਦਾ ਹੋਣਾ ਹਨਾ ਚਲੋ ਸ਼ਾਬਾਸ਼ ਚਲੋ ਚਲੋ ਸੋਹਣਿਆ ਮੈਂ ਤੇ ਨਕਲੀ ਖਾਵਾਂ ਦੀ ਬਣਨਾ ਮੈਨੂੰ ਭਾਵੇਂ 20 ਦੇ ਦੋ ਮੈਂ ਇੰਜ ਲੈ ਕੇ ਫਿਰਾਂਗਾ ਜਿਵੇਂ ਈਦ ਤੇ ਬੰਦਾ ਬੱਕਰੇ ਲੈ ਕੇ ਨੀ ਫਿਰਦਾ ਨਕਲੀ ਖਾਵਾਂ ਦੀ ਬਣਨਾ ਨਾ ਨਕਲੀ ਹੈ ਤੂੰ ਨਕਲੀ ਹੈ ਤੈਨੂੰ ਵੱਖਰਾ ਤਰੋਟੇ ਕੋਈ ਨਹੀਂ ਚਲੇ ਭਾਈ ਜੀ ਉਹਨੂੰ ਅੰਦਰ ਲੈ ਕੇ ਆਓ
अच्छा अस्सलाम वालेकुम। ओ भाई साहब पीछे तो देखो देखो कह रहे ने बड़े जी तो देखो भाई यार सारा बात छोड़ो ओ इस कुड़ी दा नया नक्श किड़ा सोना है यार। चलो ड्यूटी पे ड्यूटी पे हां हां तुम इधर खड़ा करो हम भाई करेगा। ओए ओए हां किथे इथे इथे की नौकरी की ते पैसे पैसे हल लेने ने ते मेनू शॉपिंग की मंगनी कितना की थी है पिछली तनख्वाह तो मंगनी हुई सी हां होना है कि ब्याह कराना उन्हें शॉपिंग ते किने खड़ना सी ਸ਼ਾਪਿੰਗ ਹੁਣ ਵੇਖ ਨਾ ਕਿ ਤਨਖਾਹ ਦੇ ਵਿੱਚੋਂ ਕਿੰਨਾ ਕੁ ਮਾਰਜਨ ਨਿਕਲਣ ਦਿਆ। ਨਹੀਂ ਇਹ 6 ਮਹੀਨਿਆਂ ਦੀ ਤਨਖਾਹ ਤੈਨੂੰ ਮਿਲੀ ਨਹੀਂ ਹੁਣ ਤੱਕ। ਬਸ ਨਹੀਂ ਦੇਣ ਦੇ ਨਾ। ਹਾਂ। ਬਸ ਉਹਨਾਂ ਦੇ ਵੀ ਥੋੜੇ ਜਿਹੇ ਹਾਲਾਤ ਤੰਗ ਨੇ। ਤੂੰ ਇੰਨੇ ਨਹੀਂ ਸਹੀ ਹੋਣਾ ਲੰਮੇ ਪੈ। ਗੱਲ ਸੁਣ। ਮੈਂ ਕਿਹਾ ਲੰਮੇ ਪੈ। ਤੂੰ ਮੇਰੀ ਬੁੱਢੀ ਬੰਨਾ ਕਿ ਤੇਰੀ ਤੂੰ ਮੇਰੀ ਅੰਮੀ ਬੰਨਾ। ਮੈਂ ਕਿਹਾ ਕੰਨ ਫੜ। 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 ਕੰਨਾਂ ਤੱਕ ਹੱਥ ਨਹੀਂ ਜਾਣ ਦੇ ਗਿੱਟੇ ਫੜ ਲਾ। ਨਹੀਂ ਇਹ ਕੋਈ ਹੈ ਇੱਜ਼ਤ ਵਾਲੀ ਗੱਲ। ਨਹੀਂ ਇੱਜ਼ਤ। ਇਹ ਹੈ ਸ਼ੋਹਰ ਨਾਲ कागज जमा कराए ने बच्ची की शादी करानी है ਭਾਈ ਸਾਹਿਬ ਤੁਸੀਂ ਇਹਨੂੰ ਜੋਰ ਲਾਇਓ ਇਹ ਜੋ ਕਰਨ ਦਾ ਤੁਹਾਡੇ ਘਰ ਪਤਾ ਅੱਛਾ ਵੈਸੀ ਹਾਂ ਤੇ ਅਸੀਂ ਕਿੱਥੇ ਸੀ ਬੀਬੀ ਰਹਿੰਦੇ ਇਸੇ ਵਜ੍ਹਾ ਤੋਂ ਅੱਗੇ ਮੇਰੀ ਟਿੰਡ ਹੋਈ ਹੈ ਕੀ ਪੇ ਕਰਦੇ ਹੋ ਤੁਸੀਂ ਯਾਰ ਵਿਆਹ ਕਰਾਓ ਸਾਡਾ ਇੱਥੇ ਤੁਸੀਂ ਕੀ ਪੇ ਕਰਦੇ ਹੋ ਬਾਰ-ਬਾਰ ਮੂੰਹ ਚੁੱਕ ਕੇ ਇੱਧਰ ਆ ਜਾਂਦੇ ਹੋ ਅਸੀਂ ਮੂੰਹ ਚੁੱਕ ਕੇ ਜਾਣ ਛੱਡੋ ਸਾਡੀ ਕਿਤੋਂ ਕੁੱਤੇ ਨੂੰ ਆਉਣ ਵਾਲੇ ਸਾਡੇ ਪੇਸ਼ ਪਏ ਹੋ ਹਾਏ ਕੁੱਤੇ ਨੂੰ ਆਉਣ ਵਾਲੇ ਨੇ ਨੋ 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 ਕੁੱਤੇ ਨਹੀਂ ਨੋ ਡੌਗੀ ਉਹ ਕੁੱਤੇ ਨੂੰ ਆਂਦੇ ਹੋ ਜੀ ਜੀ ਤੈਨੂੰ ਨਾਤਿਆਂ ਵੀ 3 ਮਹੀਨੇ ਹੋ ਗਏ ਨਾ ਕਰੋ ਕਿਨੇ ਬੈ ਲਓਗੇ अंगूठी पाई सज या संगली पाई सज वखरा नाली दा डका साडे नाल शादी कर तेरे नाल तू की है तेरे को किन्ने तेनू की चाहिए पैसे हैगे बहुत पैसा किन्ना पैसा तेनू किन्ना चाहिए 2 करोड़ पागले 2-2 करोड़ दी ते तेरी एक के कदा है अच्छा मैं तेनू 10 करोड़ देंगा 10 करोड़ 20 रुपए रोज दी किस्त कर ला ਅਸੀਂ ਅਮਰੀਕਾ ਤੋਂ ਆਏ ਆ ਅਮਰੀਕਾ ਤੋਂ ਕੋ ਪਿਸ਼ੌਰੂ ਨਹੀਂ ਆਏ ਲੈਣ ਦੇ ਵਿੱਚ ਆਸਾਨੀ ਹੁੰਦੀ ਤੁਹਾਡਾ ਸ਼ਾਦੀ ਨਹੀਂ ਹੋਇਆ ਬਿਲਕੁਲ ਨਹੀਂ ਹੋਇਆ ਵੀ ਮੰਗਣੀ ਹੋਆ ਤੁਸੀਂ ਮੇਰੇ ਨਾਲ ਵਿਆਹ ਕਰੋ ਤੇ ਤੂੰ ਵਿਆਹ ਤੋਂ ਬਾਅਦ ਲੈ ਕੇ ਕਿੱਥੇ ਜਾਏਗਾ ਜਿੱਥੋਂ ਫੋਨ ਆ ਗਿਆ ਇਹ ਮੇਰੇ ਘਰ ਨੂੰ ਕੀ ਬਣਾਤਾ ਤੂੰ ਤੁਸੀਂ ਮੈਨੂੰ ਵੀ ਬਾਹਰ ਕੱਢ ਤੈਨੂੰ ਵੀ ਵਾਪਸ ਪਿੰਡ ਭੇਜ ਦੇ ਮੈਂ ਤੈਨੂੰ ਕਰਦੀ ਮੇਰੇ ਨਾਲ ਸ਼ਾਦੀ ਕਰੋ ਤੇ ਤੂੰ ਕਿੱਥੇ ਲੈ ਕੇ ਜਾਏਗਾ ਮੈਂ ਤੈਨੂੰ ਗੁਜਰਾਂ ਦਾ ਪੂਰਾ ਫਰਾਵਾਂਗਾ ਘੰਟੇ ਘਰ ਦੇ ਉੱਤੇ ਲੈ ਕੇ ਜਾਵਾਂਗਾ ਮੈਂ ਕਿਤੇ ਕਿਉਂ ਲੈ ਕੇ ਜਾਵਾਂ ਅਸੀਂ ਗਰਤਮੰਦ ਲੋਕ ਆ ਜ਼ਰੂਰਤਮੰਦ ਨਹੀਂ ਤੁਸੀਂ ਮੇਰੇ ਨਾਲ ਹੀ ਕਰੋ ਤਾਏ ਦੀ ਕਬਰ ਹੀ ਠੀਕ ਆ ਉੱਥੇ ਹੀ ਜਾਵਾਂਗੇ ਮੇਰੀ ਸਦਕੇ ਜਾ ਆਪਾਂ ਅਮਰੀਕਾ ਦੇ ਵੇਖਿਆ ਸੀ ਇੱਥੇ ਦਾ ਵੀ ਥੜਾ ਬਿਲਕੁਲ ਠੀਕ ਹੀ ਜਾਣ ਪਰਵਾਸ ਇਹ ਸਾਰਾ ਟਾਊਨ ਮੇਰੇ ਨਾਲ ਹੈ ਇਹ ਸਾਰਾ ਟਾਊਨ ਤੁਹਾਡੇ ਨਾਲ ਹੈ ਇਹਦੇ ਚ ਕੋਈ ਪਲਾਟ ਨਹੀਂ ਮੈਂ ਵੇਚਣਾ ਇਹ ਸਾਰਾ ਟਾਊਨ ਤੁਹਾਡੇ ਨਾਲ ਹੈ ਜੀ ਤੇ ਪਿਛਲੀ ਗੈਲਰੀ ਮੈਨੂੰ ਦੇ ਦਿਆ ਜੀ ਗੈਲਰੀ ਉਹ ਜਿੱਥੇ ਕੂੜਾ ਸੁੱਟ ਲਿਆ ਆ ਤੇ ਨਾ ਕੀ ਹੈ ਤੁਹਾਡਾ ਕੀ ਚਾਹਨਾ ਹੈ ਵੇ ਤੂੰ ਛੱਡ ਮੇਰਾ ਹੱਥ ਮੈਂ ਚਾਹਨਾ ਤੁਸੀਂ ਮੇਰੇ ਤੇ ਇੰਜ ਚੜੋ ਜਿਵੇਂ ਮੁਲਕ ਤੇ ਕਰਜ਼ਾ ਚੜੇ ਹੈ ਯਾਰ ਵੈਸੇ ਜੇ ਇੰਜ ਦੀ ਗੱਲ ਹੈ ਤੇ ਤੂੰ ਮੈਨੂੰ ਚੜਾ ਕੇ ਦੇਖ ਲੈ मरान खान दे तरने चू लब्बा है
अमेरिका तू ते दुनिया समझे मोवाली बाबा जी रा वाली कुड़ी आ गई कर लो पुंडी बाबा जी नसवार दी चूड़ी जो भी नवे कपड़े विच माल पुराना बाबा जी रजाना किराया बचा हरकत कर मेरे ओ हरकत करो जिद ना मेरे पैर भी जमीन ते लगन है जानते मुझे
भाई साहब जिन्ना मेरे को जगह है उदा डंडा फड़ो उदा डंडा फड़ो इजी इजी चवड़े जान दिए इजी तेरी मैं पैखी मुसी कदा साड़े आगो गाला कर दिया सिलेंडर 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 गाला कटाउण वास्ते मैं इत्थे भर्ती होया वा है गल करन वाली है इजी हाफ मैन आई डोंट लाइक लिटर बोला ਲੋ ਨਸਵਾਰ ਨਸਵਾਰ ਦੀ ਚੂਣੀ ਮੰਗਦਾ ਜੀ ਸ਼ਟ ਅਪ ਓਕੇ ਜਾਣਦਾ ਮੈਂ ਕੌਣ ਪਾਉਣ ਅਸਲ ਲਹਿਰ ਚ ਲੱਭਾ ਹੈ ਆਈ ਐਮ ਫਰਮ ਅਮਰੀਕਾ ਕਿੱਥੋਂ ਅਮਰੀਕਾ ਤੱਕ ਮੈਂ ਕੀ ਕਰਾਂ ਫਰਮ ਅਮਰੀਕਾ ਸ਼ਟ ਅਪ ਉਹ ਤੇਰੀ ਭੁੱਖੀ ਤੇਰੀ ਨੂੰ ਗੱਲ ਕੱਟ ਦੇ ਅੱਖ ਸੇ ਕੁੱਤੇ ਦੇ ਉਹ ਤਾਂ ਲੋ ਗੱਲ ਕੱਟ ਦੇ ਆ ਗੱਲ ਕੱਟ ਦੇ ਆ ਤੇਰੀ ਇਜ਼ੀ ਇਜ਼ੀ ਗੱਲ ਕੱਟ ਦੇ ਆ ਗੱਲ ਕੱਟ ਮੈਂ ਤੇ ਗਾਲ ਖਾਣਾ ਈਜ਼ੀ ਮੈਂ ਕੱਢਾਂਗਾ ਗਾਲ ਕੋਏ ਨੋ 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 ਕੱਢਾਂਗਾ ਨੋ ਨੋ ਕੰਨ ਫੜੇ ਕੰਨ ਫੜੇ ਕੰਨ ਫੜੇ ਤੇ ਤੇਰੀ ਤੁਹਾਨੂੰ ਕੰਨ ਫੜ ਓ ਕਾ ਹੱਥ ਥੱਲੋ ਥੱਲੋ ਕੱਢ ਕਲਾੜੂ ਲਾ ਖਤੀ ਦੇ ਆ ਬੱਚੇ ਆ ਗਾਲਾ ਕੱਢਦਾ ਮੈਨੂੰ ਨੋ ਨੋ ਕੀ ਮਸਲਾ ਤੇ ਦੁਆ ਆਈ ਐਮ ਫਰਮ ਅਮਰੀਕਾ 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 ਕੀ ਹੈ ਨਾ ਅਮਰੀਕਾ ਦਾ चवल जान दी स्टूपिड मैन फिर गाल कटी हुए गाल कटी हुए मतलब आराम अच्छा ਕੋਤੀ ਦਾ ਬੱਚਾ ਸਾਡੀ ਕੋਈ ਇੱਥੇ ਇੱਜ਼ਤ ਨਹੀਂ ਹੈ ਹੋਇਆ ਕੀ ਏ ਹਾਂ ਨੰਗੇ ਜੇ ਗੱਲ ਕਰਨ ਵਾਲੀ ਆ ਕੇ ਗਾਲਾਂ ਕੱਢਣ ਦੇ ਆ ਮੈਂ ਦੀ ਭੜ ਕੜਦਾ ਸਾਲੇ ਦੀ ਗਾਲਾਂ ਸਾਨੂੰ ਕੱਢੇ ਓਏ ਤੂੰ ਕਰ ਤੂੰ ਆ ਤੂੰ ਤੇਰੇ ਸਾਹਮਣੇ ਚਵਲੇ ਜਾ ਤੈਨੂੰ ਸਮਝ ਨਹੀਂ ਆ ਰਹੀ ਤੂੰ ਪਾਗਲ ਹੋਇਆ ਕੀ ਏ ਮਾਫੀ ਮੰਗ ਮਾਫੀ ਕਿਹਦੇ ਕੋਲੋਂ ਉਹਦੇ ਕੋਲੋਂ ਕਿਉਂ ਮੈਂ ਮੰਗਾ ਇਹਦੇ ਕੋਲੋਂ ਮਾਫੀ ਇਹ ਪੁੱਠੀ ਆ ਮਾਫੀ ਮੰਗਣ ਵਾਲੀ ਓਏ ਮੇਰੇ ਅੱਪਾ ਜੀ ਨੇ ਬਾਬਾ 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 ਅੱਬੂ ਨੇ ਮੇਰੇ ਤੁਹਾਡੇ ਮਾਲਕ ਅੱਬਾ ਜੀ ਹਾਂਜੀ ਇਸ ਘਰ ਦੇ ਮਾਲਕ ਆ ਮਾਫ ਕਰ ਦਿਓ ਸਾਹਿਬ ਜੀ ਉਹ ਸਾਹਿਬ ਜੀ ਇਹ ਮਾਫ ਕਰ ਦਿਓ ਨੋ ਜੋ ਮਰਜ਼ੀ ਕਹੋ ਜੋ ਮਰਜ਼ੀ ਕਹੋ ਵੈਰੀ ਵੈਰੀ ਸਾਡ ਮਾਫ ਕਰ No! ਤੁਹਾਡੇ ਪੈਰ ਗੈਟ ਆਊਟ ਗੈਟ ਆਊਟ ਆ ਵੇਖ ਲੋ ਗਾਲਾਂ ਕੱਢਣ ਦੇ ਆ ਗੋਡਿਆਂ 'ਚ ਪਈਆ ਗੋਡਿਆਂ 'ਚ ਪਈਆ ਮਾਫੀ ਮੰਗ ਲੈ ਬੜੇ ਗਰਮ ਬੜੇ ਗਰਮ ਨੇ ਗੁੱਸੇ ਦੇ ਮਾਫੀ ਦਿਓ ਜੀ ਗੈਟ ਆਊਟ ਆ ਵੇਖ ਲੋ ਹੁਣ ਕਿਸ ਤਰ੍ਹਾਂ ਦਾ ਨੌਕਰ ਰੱਖਿਆ ਹੋਇਆ ਘਰ ਵਿੱਚ ਪਾਪਾ ਜੀ ਕੀ ਹੋ ਰਿਹਾ ਮੇਰੇ ਸਾਥ ਇਸ ਲਈ ਇਤਨਾ ਮੈਨੂੰ ਕੁੱਟਦਾ ਹੈ ਇਤਨਾ ਬੜਾ ਡੰਡਾ ਜਗ੍ਹਾ ਦੇਖੋ ਹੈ ਨਹੀਂ ਪਾਪਾ ਜੀ ਦੇਖੋ ਮਸਕੀਨ ਕਿੰਨਾ ਉਹ ਵਿਚਾਰਾ ਰੋ ਰਿਹਾ ਬਹੁਤ ਮਸਕੀਨ ਪਾਪਾ ਜੀ ਇੱਡਾ ਸੀ ਜਦੋਂ ਲਿਆਂਦਾ ਘਰ ਇੱਡਾ ਹਾਂ ਹੁਣ ਤੇ ਛੱਤਾਂ ਨਹੀਂ ਵੱਜਣ ਲਿਆ ਇੱਡਾ ਕਟ ਆਊਟ ਮਾਫੀ ਦੇ ਮੈਨੂੰ ਤੁਸੀਂ ਸੌਰੀ ਮਾਫੀ ਦੇ ਹਾਂ ਠੀਕ ਹੈ ਕੀ ਖਾਣਾ ਪੀਣਾ ਕਟ ਆਊਟ ਵੇਖ ਲਓ ਫਿਰ ਹੁਣ ਕੀ ਹੋ ਰਿਹਾ ਇਸ ਤਰ੍ਹਾਂ ਕੇ ਨੌਕਰ ਰੱਖੇ ਹੋਏ ਆਂਦੀ ਇਸੇ ਦੀ ਮੈਂ ਮਾਫੀ ਮੰਗ ਲੈਣੀ ਆ ਉਹ ਦੇਖੋ ਨਾ ਕਿੱਡਾ ਸਖਤ ਹੈਗਾ ਕੋਈ ਆ ਮਾਫੀ ਤਾਂ ਤੂੰ ਮੰਗ ਲੋਗੀ ਤੇ ਤੇਰੀ ਪੀੜ ਹੋ ਨਹੀਂ ਅੱਬਾ ਜੀ ਦੇਖੋ ਨਾ ਕੋਈ ਅੱਜ ਨਾ ਵੀ ਆ ਸਕਦਾ ਸਾਡੇ ਘਰ ਕਿੰਨੇ ਸਖਤ ਨੌਕਰ ਨੇ ਤੁਸੀਂ ਇਹ ਦੇਖੋ ਨਾ ਮੇਰੀ ਤਸਵੀਰ ਦਿਖਾ ਦੇ ਦੀ ਸੇ ਜੇ ਵੀ ਜੇ ਪਹਿਚਾਨ ਲੈਤਾ ਕਿ ਮੈਂ ਤੇਰਾ ਅੱਬਾ ਹਾਂ ਸੌਰੀ ਅੱਛਾ ਮੇਰੀ ਗੱਲ ਸੁਣੋ ਤੁਸੀਂ ਦੱਸਿਆ ਹੀ ਨਹੀਂ ਤੁਸੀਂ ਅਚਾਨਕ ਹੀ ਆ ਗਏ ਮੈਂ ਆਪਕੋ ਸਰਪ੍ਰਾਈਜ਼ ਦੇਣਾ ਚਾਹ ਰਹਾ ਥਾ ਲੇਕਿਨ ਯਹਾਂ ਆ ਕੇ ਮੈਨੂੰ ਮਿਲ ਗਿਆ और दूसरा सरप्राइज आपको ये देना चाह रहा था जी कि मैं आपकी शादी बेटा करना चाहता हूँ किथे अमेरिका लेकिन पापा जी मैं भी थोड़ा एक सरप्राइज देना चाह
ऑफ कोर्स दसदा नाराज तो नहीं होवोगे बोलो बेटा असल च मैं पाकिस्तान च शादी कर चुकी हूं शादी कर चुकी हो मुझे बताए बगैर मुझे पूछे बगैर नादानी समझो बेवकूफी समझो या मोहब्बत च पागलपन प्लीज माफ कर दो ना मान जाओ ना पापा मान जाओ ना हां वो तो ठीक है लड़का क्या करता है उसका बिजनेस क्या है बैंक बैलेंस क्या है उसका उसका फैमिली मैटर क्या है वो दिखाओ मुझे असल च मुंडा भी अच्छा है कारोबार भी अच्छा होगा ते खानदानी भी है ते किधर है वो बुलावा यही ना था कर जो आई हां जी बुलाओ उसे ओके जान पापा जान मेरा जान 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 पापा पापा अच्छा मेरे अब्बा जी ने ते इंग्लिश विच गल करनी है वड्डी इंग्लिश छोटी जड़ी अच्छी लगे ओके ओके चौके करा हैं हेलो हेलो हाउ आर यू आई एम फाइन व्हाट इज योर नेम आई एम बूटा व्हाट बूटा मोहम्मद बूटा यस यस मोहम्मद बूटा या व्हाट हैव योर क्वालिफिकेशन क्वालिफिकेशन आई एम खोती स्कूल फुल ओ व्हाट खोती स्कूल नो खोती बाहर पढ़ी नहीं अच्छा तुम्हारे पास कितना बैलेंस है किने को कॉल करनी की क्या बैलेंस बैलेंस अच्छा बैंक जो बैंक जो तो बेशुमार बैलेंस है यकीन करो मैं कभी गया ही नहीं मैं पता नहीं कीता एक दिन फोन कीता मैं बैंक च मेरे अकाउंट च कितने को पैसे कहते कोई पैसा नहीं मैं तुहाडे को भी नहीं मेरे को भी नहीं गए कितने जी तुम्हारी कोठी बंगला हां अल्लाह का शुक्र हां है जी जी कितनी जगह में तानू कितनी को जरूरत है कम से कम दो कनाल तो होनी चाहिए दो कनाल कह रहे ने दो कनाल वड्डी वड्डी चटनी वड्डी ए दो कनाल दी कोठी ਤੁਹਾਡਾ ਸਾਹ ਨਹੀਂ ਘੁੱਟਿਆ ਜਾਂਦਾ हां क्या कह रहे हो तुम ਸਾਡਾ ਜਿੱਡਾ ਘਰ ਹੈ ਦੋ ਦੋ ਕਨਾਲ ਦੀ ਤੇ ਨੀਂ ਚੁੱਕੀ ਏ ਅਸੀਂ ਉਹ ਆਪੀ ਕਿੰਨੀ ਵੱਡੀ ਛੱਡਣੀ ਹਾਏ ਹਾਏ ਏਡੀ ਵੱਡੀ ਦੋ ਕਨਾਲ ਚ ਇੱਕ ਨੀਂ ਪਾਗਲ ਹੋਈ ਐ ਚਲੋ ਇਹਦੇ ਕੋਲ ਕਿਹੜੀਆਂ ਇੱਟਾਂ ਕਿੰਨੀਆਂ ਜਾਣਦੇ ਕਿਤਨੀ ਵੱਡੀ ਕੋਠੀ ਹੈ ਤੁਹਾਡੀ ਕੋਠੀ ਤੇ ਏਡੀ ਵੱਡੀ ਜੇ ਮੇਰੀ ਇੰਨੀ ਉਮਰ ਹੋ ਗਈ ਮੈਂ ਅਜੇ ਤੱਕ ਦੂਜੀ ਦੀਵਾਰ ਨਹੀਂ ਵੇਖੀ ਕਿੱਥੇ ਹਾਂ ਕਿਉਂ ਨਹੀਂ ਦੇਖੀ ਦੂਸਰੀ ਦੀਵਾਰ ਕੀ ਦੱਸਾਂ ਇਹਨੂੰ ਉਧਰ ਛੱਪੜ ਨਹੀਂ ਉਹਦੇ ਤੱਕ ਮੈਂ ਪੜ ਹੀ ਨਹੀਂ ਸਕਿਆ ਸਵਿਮਿੰਗ ਪੂਲ ਹੈ ਪਾਪਾ ਜੀ ਉਹ ਪੂਲ ਬਹੁਤ ਵੱਡਾ ਹੈ ਇਹਨਾਂ ਦੇ ਘਰ ਤੇ ਸਮੁੰਦਰ ਵਹਿੰਦੇ ਹਾਂਜੀ ਮੈਂ ਕਦੀ ਦੇਖਿਆ ਹੀ ਨਹੀਂ ਮੈਂ ਨਹੀਂ ਕਦੀ ਵੇਖਿਆ ਬੜਾ ਵੱਡਾ ਹੈ ਬਹੁਤ ਵੱਡਾ ਗਾੜੀ ਕੌਣ ਸੀ ਤੁਹਾਡੇ ਪਾਸ ਕਿਹੜੀ ਗਾੜੀ ਕੌਣ ਸੀ ਤੁਹਾਡੇ ਪਾਸ ਤੁਹਾਡੇ ਕੋ ਗਾੜੀ ਤੁਹਾਡੇ ਹਿਸਾਬ ਨਾਲ ਕਿਹੜੀ ਹੋਣੀ ਦੱਸੋ ਲੈਮੋਜ਼ੀਨ ਫਰਾਰੀ ਪ੍ਰਾਡੋ ਫਾਰਚੂਨਰ ਇਹ ਨਾ ਹੀ ਮੈਂ ਤੁਹਾਡੇ ਕੋਲੋਂ ਸੁਣਨ ਦੇ ਇਹ ਛੋਟੇ ਬ੍ਰਾਂਡ ਨੇ ਇਹਨੂੰ ਮੈਂ ਕਿਹੜੀ ਗੱਡੀ ਦੱਸਾਂ ਤਤਲਿਆਂ ਤੋਂ ਟਰਾਲੀ ਪਿੱਛੇ ਲੰਮ ਕੇ ਆਇਆ ਮੈਂ ਵੱਡੀ ਲੈਂਡ ਕਲੋਜ਼ਰ ਪ੍ਰਾਡੋ ਸ਼ਰਾਡੋ ਇਹ ਤੇ ਸਾਡੇ ਮੁਲਾਜ਼ਮ ਨਹੀਂ ਲੈ ਕੇ ਜਾਂਦੇ ਬਿਲਕੁਲ
ਅਸੀਂ ਕਹਿੰਦੇ ਸਾਈਕਲ ਤੇ ਜਾਣਾ ਜੀ ਜਾ ਵਾਟ ਸਾਈਕਲ ਉਹਨੇ ਨੇ ਉਹਨਾਂ ਨੂੰ ਉਹਨਾਂ ਦੀ ਕਾਰ ਚ ਰੱਖੀ ਦਾ ਕਾਰ ਚ ਲੈ ਹਾਂ ਉਹ ਕੌਣ ਸੀ ਗਾੜੀ ਤੁਹਾਡੇ ਪਾਸ ਸਾਡੇ ਕੋਲ ਤਾਂ ਗੱਡੀ ਵੱਡੀ ਵੱਡੀ ਬੜੀ ਵੱਡੀ ਗੱਡੀ ਹੈ ਬਹੁਤ ਵੱਡੀ ਐਡੀ ਲੰਮੀ ਗੱਡੀ ਜੇ ਸਾਡੇ ਕੋਲ ਬੜੀ ਵੱਡੀ ਇੱਕ ਦਿਨ ਮੈਂ ਤੇ ਮੇਰੀ ਬੇਗਮ ਚੱਲੇ ਹਲੌਰ ਡਰਾਈਵਰ ਅੱਗੇ ਬੈ ਕੇ ਚਲਾਉਂਦੇ ਅਸੀਂ ਦੋਵੇਂ ਜੀ ਪਿੱਛੇ ਬੈਠੇ ਆ ਡਰਾਈਵਰ ਮਨੀਤ ਕੇ ਲੰਘਿਆ ਸੀ ਅਜੇ ਕਾਮੋ ਕੀ ਟੂਲ ਬੁਲਾ ਦੇ ਐਡੀ ਲੰਮੀ ਬੜੀ ਹੈ ਕਿ ਹੋਰ ਕਰੋ ਮੇਰੀ ਗੱਲ ਸੁਣ ਇਹ ਕੋਈ ਬਹੁਤੀ ਵੱਡੀ ਨਹੀਂ ਹੋ ਗਈ ਉਹ ਨਹੀਂ ਹੁਣ ਚੜ ਗਈ ਸੜਕ ਤੇ ਜਾਣ ਦੇ ਇਤਨੀ ਬੜੀ ਗਾੜੀ ਹੈ ਤੁਹਾਡੇ ਪਾਸ ਜੀ ਮੈਂ ਦੇਖਣਾ ਚਾਹਤਾ ਹੂੰ ਬਦਕਿਸਮਤੀ ਰਾਤੀ ਵੇਚੀ ਜੇ ਰਾਤੀ ਦੇਖੋ ਨਾ ਇਹਨਾਂ ਦੀ ਕਿਸਮਤ ਜੀ ਨਹੀਂ ਸੀ ਤਾਂ ਵੇਚੀ ਕਿਉਂ ਤੁਮਨੇ ਉਧਰ ਇਹ ਬੜੀ ਮੁਸ਼ਕਲ ਹੋ ਜਾਂਦੀ ਇੱਕ ਦਿਨ ਪੈਂਚਰ ਹੋ ਗਈ ਡਰਾਈਵਰ ਥੱਲੇ ਉਤਰ ਕੇ ਬੱਸ ਤੇ ਬੈਠਾ ਪਿੱਛੋਂ ਸਟੱਪਣੀ ਗੱਡੀ ਫੇਰ ਬੱਸ ਤੇ ਬਹਿ ਕੇ ਅੱਗੇ ਗਿਆ ਮੈਂ ਕਿਹਾ ਵੇਚੋ ਪਰ ਇੰਨੀ ਟੈਨਸ਼ਨ ਨਹੀਂ ਲਈ ਜਾਂਦੀ ਬਹੁਤ ਟੈਨਸ਼ਨ ਅਸੀਂ ਉੱਥੇ ਬੈਠੇ ਬੈਠੇ ਮੇਰੀ ਢਿੱਡੀ ਦਾੜੀ ਨਿਕਲ ਆਈ ਕਿੱਡੀ ਕਿੱਡੀ ਹੋ ਗਈ ਮੈਂ ਕਿਹਾ ਇਹਨੂੰ ਵੇਚੋ ਪਰ ਕਿਉਂ ਜੀ ਕਾਫੀ ਜਾਲੀ ਹੈ ਤੂੰ ਬੇਟਾ ਮੈਂ ਅਕੇਲੇ ਰਹਿ ਰਹਿ ਕੇ ਥੱਕ ਚੁੱਕਾ ਹਾਂਜੀ ਅਕੇਲੇ ਜ਼ਿੰਦਗੀ ਗੁਜ਼ਾਰ ਕੇ ਥੱਕ ਚੁੱਕਾ ਥੋੜਾ ਢਿੱਲਾ ਹੱਥ ਹਾਂਜੀ ਢਿੱਲਾ ਪਤਾ ਕਿ ਅੱਜ ਤਨਖਾਹ ਲੈਣੀ ਹੈ ਤੇ ਮੈਂ ਕਿਹਾ ਹੱਕ ਲਾਲ ਵੀ ਕਰਕੇ ਲਈਏ ਜੀ ਮੈਂ ਚਾਹਤਾ ਹੂੰ ਕਿ ਤੂੰ ਮੈਨੂੰ ਕੋਈ ਖਿਲਾਉਣਾ ਦੇ ਦੇ ਹੈਲੋ ਫੜੋ ਹੈਲੋ ਵਾਟ ਇਜ਼ ਦਿਸ ਜੀ ਮੇਰਾ ਮਤਲਬ ਹੈ ਕੋਈ ਬੱਚਾ ਫੜ ਕੇ ਤੇ ਰੱਖੋ ਇਹਦੇ ਚ ਜਾਨ ਪੈ ਜਾਣੀ ਕੋਈ ਬੱਚਾ ਬੱਚਾ ਮਿਲੇਗਾ ਮਿਲੇਗਾ ਜਲਦੀ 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 ਹਾਂਜੀ ਜਲਦੀ ਮੇਰਾ ਖਿਆਲ ਜਦੋਂ ਤੁਸੀਂ ਜੰਮੇ ਤੁਹਾਨੂੰ ਹੋਸ਼ ਨਹੀਂ ਸੀ ਇਹਦੇ ਤੇ 8-9 ਮਹੀਨੇ ਦਾ ਪ੍ਰੋਸੀਜਰ ਹੁੰਦਾ ਓਕੇ ਪਾਪਾ ਤੁਸੀਂ ਅੰਦਰ ਜਾ ਕੇ ਰੈਸਟ ਕਰੋ ਨਾ ਪਾਪਾ ਥੱਕੇ ਹੋ ਜਾਓ ਜੀ ਥੱਕੇ ਹੋ ਪਾਪਾ ਜਾਓ ਨਾ ਪਾਪਾ ਜਾਓ ਨਾ ਪਾਪਾ ਜਾਓ ਜਦ ਮੈਂ ਰੈਸਟ ਕਰਕੇ ਉਠੂੰ ਤੋ ਬੱਚਾ ਹੋਣਾ ਚਾਹੀਦਾ ਜੀ ਜੀ ਪਾਪਾ ਜੀ ਜੀ ਜ਼ਰੂਰ ਜ਼ਰੂਰ ਪਾਪਾ ਪਰੰਬਾਰ ਖਾਨਾ ਖਰਾਬਾ ਇਹ ਕੀ ਕਰ ਰਿਹਾ ਸੀ ਇਹ ਕੀ ਕਰ ਰਿਹਾ ਸੀ ਤੋ ਪਾਪਾ ਕਹਿੰਦੇ ਬੱਚਾ ਚਾਹੀਦਾ ਮੈਂ ਕਰਿਆਨੇ ਵਾਲੇ ਕੋਲ ਲਿਆ ਕੇ ਦੇਣਾ ਐਡਾ ਨਹੀਂ ਨਾਲ ਲੱਗਣਾ ਤੋ ਪਾਪਾ ਕਹਿੰਦੇ ਬੱਚਾ ਚਾਹੀਦਾ ਅੱਛਾ ਬਿਲਕੁਲ ਜਾਨ ਤੁਸੀਂ ਇੰਨੀ ਦੂਰ ਕਿਉਂ ਜਾਂਦੇ ਹੋ ਮੈਨੂੰ ਅੱਛਾ ਨਹੀਂ ਲੱਗਦਾ ਬੇਟਾ ਜੀ ਬੱਚਾ ਜੇ ਬੱਚਾ ਚਾਹੀਦਾ ਤੇ ਫਿਰ ਇੱਥੇ ਖਲੋਵੋ ਅੱਛਾ ਬੱਚਾ ਤਾਂ ਮਾਸੂਮ ਹੁੰਦਾ ਜਿੰਨਾ ਦੂਰ ਜਾਓਗੇ ਉਹਨਾਂ ਦੂਰ ਜਾਏਗਾ ਕਿਉਂ ਨਹੀਂ ਨਹੀਂ ਪਾਪਾ ਮੇਰੀ ਗੱਲ ਹਾਂਜੀ ਪਾਪਾ ਮੇਰੀ ਗੱਲ ਸੁਣੋ ਤੁਸੀਂ ਅੰਦਰ ਜਾ ਕੇ ਰੈਸਟ ਕਰੋ ਤੁਸੀਂ ਥੱਕੇ ਹੋ ਜਾਓ ਨਾ ਪਾਪਾ ਹਾਂ ਜਲਦੀ ਜਰਾ ਬੱਚਾ ਜਲਦੀ ਹਾਂ ਹੁਣੇ ਹੁਣੇ ਹਾਂ ਹਾਂਜੀ ਪਰਾਂ ਮਾਰ ਖਾਨਾ ਖਰਾਬਾ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਇੱਥੇ ਬਹਿ ਕੇ ਦੱਸੋ ਜੋ ਗੱਲ ਹੈ ਸੋਹਰੇ ਵੀ ਪਿਓ ਬਜਾਈ ਹੁੰਦੇ ਨੇ ਮੈਨੂੰ ਕਿੰਨਾ ਸਕੂਨ ਆਉਣ ਡਿਆ ਦੂਜੀ ਵੀ ਘੁੱਟ ਹਾਂ ਪਾਪਾ ਤੁਸੀਂ ਕਿਹੜੀ ਸਮਝ ਗਏ ਹੋ ਬਾਪ ਮੈਂ 1999 ਓ 25 ਸਾਲ ਉੱਤੋਂ ਵੀ 25 ਸਾਲ ਹੋ ਗਏ ਹਾਂ ਵਾਹ ਪਾਪਾ 25 ਤੇ ਪਾਪਾ ਅਮਰੀਕਾ ਕਿਹੜੇ ਸ਼ਹਿਰ ਹੁੰਦੇ ਮੈਂ ਉਧਰ ਬੰਦਾ ਨੈਟ ਖੋਲ ਕੇ ਕੋਈ ਸ਼ਹਿਰ ਹੀ ਪੜ ਲੈਂਦਾ ਹਾਂ ਏ ਪਾਪਾ ਤੁਸੀਂ ਚਲੋ ਖੈਰ ਹਾਲੇ ਕਿਹੜੇ 25 ਸਾਲ ਤੇ ਹੋਏ ਗਏ ਅਜੇ ਇੱਡੀ ਛੇਤੀ ਸ਼ਹਿਰ ਦਾ ਪਤਾ ਤਾਂ ਨਹੀਂ ਨਾ ਲੱਗਦਾ ਨਹੀਂ ਲੱਗਦਾ ਅੱਛਾ ਪਾਪਾ ਤੁਸੀਂ ਰੈਸਟ ਕਰੋ ਨਾ ਦੇਖੋ ਹਾਂ ਚਲੋ ਨਹੀਂ ਪਾਪਾ ਤੁਸੀਂ ਮੇਰਾ ਨਹੀਂ ਦਿਲ ਕਰਦਾ ਤੁਸੀਂ ਨਹੀਂ ਜਾਣ ਦੋ ਹਾਂ ਤੁਸੀਂ ਥੱਕੇ ਤੁਸੀਂ ਵੀ ਲੇਟ ਹੋ ਨਾ ਪਾਪਾ ਮੈਂ ਤੁਹਾਡੇ ਨਾਲ ਗੱਲ ਕਰਨੀ ਹਾਂ ਕਰੋ ਕਿਉਂ ਨਹੀਂ ਨਹੀਂ ਬਾਅਦ ਚ ਕਰਾਂਗੇ ਨਾ ਪਾਪਾ ਰੈਸਟ ਕਰਨ ਦੋ ਨਹੀਂ ਉਹ ਗੱਲ ਹੀ ਹੋਰ ਹੈ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹਦਾ ਅਸਲ ਖਾਮੰਦ ਨਹੀਂ ਹੈਗਾ। ਬਕਵਾਸ ਕਰ ਰਹੇ ਹੋ ਤੁਮ। ਮੈਂ ਸਹੀ ਕਹਿੰਦਾ ਕਿ ਬੂਟਾ ਝੂਠ ਨਹੀਂ ਬੋਲਦਾ। ਇਹਨੇ ਮੈਨੂੰ 2 ਲੱਖ ਰੁਪਏ ਮਹੀਨੇ ਤੇ ਰੱਖਿਆ ਜੇ ਇੱਥੇ। ਆਸ਼ੀ ਜੀ ਮੈਂ ਕਿਆ ਸੁਣ ਰਹਾ ਹਾਂ, ਕਿਆ ਕਹਿ ਰਹਾ ਜੇ? ਮੈਂ ਤੁਹਾਡੇ ਸਾਹਮਣੇ ਕਹਿਣ ਡਿਆ, ਤੁਹਾਨੂੰ ਸਮਝ ਨਹੀਂ ਲੱਗ ਰਹੀ? ਮੇਰੇ ਤੇ ਇਤਬਾਰ ਨਹੀਂ ਕਰਨ ਡਿਆ ਤੁਸੀਂ? ਮੈਨੂੰ ਤੁਸੀਂ ਦੱਸੋਗੇ ਤੁਸੀਂ ਇਹਦੀ ਸ਼ਾਦੀ ਕਿੱਥੇ ਕਰਨਾ ਚਾਹੁੰਦੇ? ਅਮਰੀਕਾ। ਕਿਉਂ? ਕਿਉਂਕਿ ਇਹ ਖੁਸ਼ਹਾਲ ਰਹੇ। ਇਹ ਕਿਹੜੀ ਖੁਸ਼ਹਾਲੀ ਉਹਨਾਂ ਨੂੰ ਦੇਣ ਡਏ ਹੋ? ਆਪ 20-25 ਸਾਲ ਬਾਹਰ ਰਹੇ, ਉਹਨਾਂ ਨੂੰ ਪਿਓ ਦਾ ਪਿਆਰ ਨਹੀਂ ਦੇ ਸਕੇ। ਬਚਪਨ ਤੋਂ ਲੈ ਕੇ ਜਵਾਨੀ ਤੱਕ ਉਹਨਾਂ ਨੇ ਤੁਹਾਨੂੰ ਹੁਣ ਵੇਖਿਆ। ਇਹ ਤੇ ਸੋਚੋ ਕਿ ਜਿਹੜੀ ਦਲਦਲ 'ਚ ਤੁਸੀਂ ਫਸੇ ਹੋ, ਬੱਚਿਆਂ ਨੂੰ ਵੀ ਉੱਥੇ ਹੀ ਫਸਾਉਣਾ ਚਾਹੁੰਦੇ ਹੋ? ਸਾਹਿਬ ਜੀ, ਉਹਨਾਂ ਦੇ ਤੇ ਸਾਡੇ ਕਲਚਰ ਦਾ ਬਹੁਤ ਫਰਕ ਹੈ। ਵੱਡਾ ਘਰ ਚਾਵੜੇ ਤੇ ਸਾਡੀਆਂ ਧੀਆਂ ਭੈਣਾਂ ਸਿਰ ਤੇ ਦੁਪੱਟਾ ਲੈ ਲੈਂਦੀਆਂ, ਉਹਨਾਂ ਦੀਆਂ ਧੀਆਂ ਭੈਣਾਂ ਵੱਡੇ ਦੇ ਸਾਹਮਣੇ ਯਾਰ ਨਾਲ ਚਲੀਆਂ ਜਾਂਦੀਆਂ ਵੱਡੇ ਨਾਲ। ਲੇਕਿਨ ਮਰਜ਼ੀ ਤੁਸੀਂ ਆਪਣੀ ਕਰਨੀ ਹੈ। ਮੈਂ ਤੁਹਾਨੂੰ ਇਹੋ ਕਹਾਂਗਾ ਕਿ ਪਾਕਿਸਤਾਨ 'ਚ ਰਹੋ, ਬੱਚਿਆਂ ਦੀ ਸ਼ਾਦੀ ਇੱਥੇ ਕਰੋ, ਆਪਣਾ ਕਾਰੋਬਾਰ ਇੱਥੇ ਕਰੋ, ਨੇਕ ਨਿਸ਼ਤੀ ਨਾਲ ਕੰਮ ਕਰੋਗੇ, ਅੱਲਾਹ ਤਾਲਾ ਇੱਥੇ ਵੀ ਬਰਕਤ ਪਾਏਗਾ। ਮਰਜ਼ੀ ਤੁਸੀਂ ਆਪਣੀ ਕਰਨੀ ਹੈ। ਮੈਂ ਤਾਂ ਕਹਾਂਗਾ ਕਿ ਇਹਨੂੰ ਇੱਥੇ ਕਿਤੇ ਨਾ ਵੇਖ ਕੇ ਕੋਈ ਬੰਦਾ, ਕੋਈ ਸ਼ਰੀਫ ਜਿਹਾ ਵੇਖ ਲਓ, ਭਾਵੇਂ ਗੰਜਾ ਹੀ ਹੋਵੇ। ਨਹੀਂ ਨਹੀਂ, ਮੈਂ ਤਾਂ ਵੈਸੇ ਕਹਿਣ ਡਿਆ, ਮਰਜ਼ੀ ਤੁਸੀਂ ਆਪਣੀ ਕਰਨੀ ਹੈ। ਬੂਟੇ, ਤੂੰ ਇਹ ਬਾਤਾਂ ਕਰਕੇ ਮੇਰੀ ਅੱਖ ਖੋਲਦੀ। ਇੱਥੇ ਇੱਟ ਕੋਨੀ ਨਹੀਂ ਤਾਂ ਮੈਂ ਤੁਹਾਡਾ ਖੂਨ ਨਾ। ਗਰੀਬ ਆਦਮੀ ਆ ਮੈਂ, ਤੁਹਾਡੇ ਬਰਾਬਰ ਦਾ ਤੁਹਾਡੇ ਲੈਵਲ ਦਾ ਨਹੀਂ ਹੈਗਾ। ਮੈਂ ਤਾਂ ਬਿਲਕੁਲ ਗਰੀਬ ਆਦਮੀ ਆ। ਇਹ ਕੱਪੜੇ ਵੀ ਕਿਸੇ ਕੋਲ ਲੈ ਕੇ ਇਹਨੇ ਮੈਨੂੰ ਦਿੱਤੇ ਨੇ। ਮੇਰੇ ਕੋਲ ਇੱਕ ਮਾੜੀ ਜਿਹੀ ਸਲਵਾਰ ਕਮੀਜ਼ ਹੈ, ਉਹ ਵੀ ਪਿਛਲੀ ਈਦ ਤੇ ਸਵਾਈ ਸੀ, ਰਸੂਖ ਵਿੱਚ ਟਾਈਮ ਹੀ ਨਹੀਂ ਲੱਗਾ। ਯਕੀਨ ਕਰੋ, ਤੁਸੀਂ ਆਪਣੇ ਫੈਸਲੇ ਆਪਣੀਆਂ ਸ਼ਰਤਾਂ ਸੁਣਾ ਦਿੰਦੇ ਹੋ। ਤੁਸੀਂ ਇਹ ਵੀ ਪੁੱਛਿਆ ਕਿ ਗਰੀਬ ਆਦਮੀ ਤੋਂ ਪੁੱਛੀਏ ਤੇਰੀ ਕੋਈ ਸ਼ਰਤ ਹੈ? ਹਾਂ ਬਤਾਓ, ਅਗਰ ਤੁਹਾਡੀ ਕੋਈ ਸ਼ਰਤ ਹੈ ਤਾਂ ਬਤਾਓ। ਮੇਰੀ ਇੱਕੋ ਹੀ ਸ਼ਰਤ ਹੈ ਸਾਹਿਬ ਜੀ। ਕਿਆ? ਮੈਨੂੰ ਇਹ ਪਸੰਦ ਹੀ ਨਹੀਂ। ਯਕੀਨ ਕਰੋ, ਮੈਨੂੰ 3 ਘੰਟੇ ਤੱਕ ਕੁੱਟੀ ਜਾ ਰਹੇ ਆ ਦਰਾਂ ਨਾ। ਉੱਥੇ ਭੇਵੀ ਆਈ ਆ ਸੀਦਾ ਪਰਚੀ ਸਾਡੇ ਸ਼ਹਿਰ ਚ ਆਏ ਨੇ, ਰਲ ਕੇ ਵਜਾਓ ਬਾਰੀ। ਗੋਰੀਆਂ ਪਿੰਨੀਆਂ ਮੋਟੇ ਪੱਟ, ਸੀਦਾ ਪੱਟ, ਸੀਦਾ ਪੱਟ, ਗੋਰੀਆਂ ਪਿੰਨੀਆਂ ਮੋਟੇ ਪੱਟ, ਸ਼ਿਜ਼ਾ ਪੱਟ, ਸ਼ਿਜ਼ਾ ਪੱਟ, ਨਿੱਕੀਆਂ ਪਿੰਨੀਆਂ ਚੌੜੇ ਪੱਟ, ਕੌਡੂ ਜੱਟ ਕੌਡ। ਚੱਲ ਭਾਈ, ਬਾਜੀ ਆਈ ਲੈ ਕਰਦਾ ਚੁੱਕਣਾ। ਮੇਰੀ ਗੱਲ ਸੁਣ, ਮੈਂ ਬਾਜੀ ਬੂਜੀ ਕੋਈ ਨਹੀਂ ਕਹਦੀ। ਜਾਨ ਉੱਠੋ ਨਾ ਤੇ ਜਾਨ ਉਹਦੇ ਕੋਲ। ਬਾਜੀ ਜੀ, ਬੱਚੇ ਤੈਨੂੰ ਤੇਰੀ ਬੁੱਢੀ ਮੋਚ ਕਰਨਾ ਪੈਣਾ। ਅੱਛਾ, ਖੁਸ਼ ਨਾ ਉਹ ਜਾਨ, ਉਹਦੇ ਕੁੱਤੇ ਦਾ ਨਾਂ ਸ਼ੀਦਾ ਭੱਟ ਸਾਹਿਬ ਦੇ ਸ਼ੇਰ ਹੈ। ਕੋਈ ਉੱਡਦਾ ਕਾਂ ਜਾਂਦਾ, ਕੋਈ ਉੱਡਦਾ ਕਾਂ ਜਾਂਦਾ, ਥੱਲੇ ਤੇਰੀ ਅੰਮੀ ਨਾ ਆਉਂਦੀ ਉਹ ਤੋਂ ਤਾਂ ਜਾਂਦਾ। ਮੈਂ ਕਿਹਾ ਹੈ ਬੱਚੀ ਹੈ ਪਰ ਇਹਨੂੰ ਮੋਟਰ ਵੱਡੀ ਲੱਗੀ, ਲੱਗਿਆ ਕਿਉਂ ਨਾ ਜਨਰੇਟਰ ਮੇਰਾ ਤੇ ਮੌਲਵੀ ਦਾ ਚੱਲਦਾ। ਤੇਰਾ ਜਨਰੇਟਰ ਚੱਲਦਾ ਹੁੰਦਾ? ਅੱਛਾ ਪਾਸ਼ੋ, ਕੀ ਉਹ ਬਾਥਰੂਮ ਬੰਦ ਜੇ? ਖਬਰਦਾਰ ਖਬਰਦਾਰ, ਇਹਨੂੰ ਕੁਝ ਨਹੀਂ ਕਹਿਣਾ, ਜਾਣਦੇ। ਅੱਛਾ ਅੱਛਾ ਅੱਛਾ, ਇਹੋ ਜਿਹਾ ਬੰਦਾ ਬੂਹੇ ਤੋਂ ਬਾਹਰ ਹੀ ਨਾਲਾ ਖੋਲਦਾ। ਪੜੂ ਖੁਸਰੇ ਪਿੱਛੇ ਭਾਵੇਂ ਵਜ਼ੀਰਾਂ ਬਾਹਰ ਟੁਰ ਜਾਣ।
ਜੀ ਸਾਡੇ ਸ਼ਹਿਰ ਚ ਆਏ ਨੇ ਇੰਨੀ ਕੁ ਕਲੈਪ ਕਰਨ ਨੂੰ ਪਤਾ ਲੱਗੇ ਕੋਈ ਨਾਲੇ ਆਪਣੇ ਮਹਿਮਾਨ ਨਾਲ ਕਿੰਨਾ ਪਿਆਰ ਤੁਹਾਡੇ ਹੱਥਾਂ ਦੀਆਂ ਤਾੜੀਆਂ ਤੇ ਦੂਜੀ ਖੁਸ਼ੀ ਦੀ ਗੱਲ ਕੱਲਾ ਨੇ ਰਾਤੀ ਸੋਹਣਾ ਪੁੱਤਰ ਰਿਕਾਰਡ ਨੂੰ ਦਿੱਤਾ ਤੁਸੀਂ ਚਾਚੇ ਬਣ ਗਏ ਇਸ ਗੱਲ ਦੀ ਕਲੈਪ ਕੇ ਇਹ ਵੀ ਦੁਆ ਕਰੋ ਉਹਦੇ ਪਿਓ ਦਾ ਪਤਾ ਲੱਗ ਜਾਏ ਲਾ ਦਿਓ ਮੇਰਾ ਨਾਮ ਅੱਛਾ ਸ਼ੀਦਾ ਹਾਂਜੀ ਅੱਛਾ ਇੰਨੀ ਦੇਰ ਹੋ ਗਈ ਹੈ ਪਿਤਾ ਦੇ ਮੂੰਹ ਵਾਲੇ ਦਾ ਭਰਾ ਲੈ ਗਿਆ ਓਏ ਐ ਮੈਨੂੰ ਦੇ ਦੇ ਓਏ ਮੇਰੀ ਏ ਉਹ ਤੇਰੇ ਕੋਲ ਕੋ ਖੋਲ ਆ ਗਈ ਉਹ ਬੜਾ ਬੁੱਢੇ ਸੰਤਰੇ ਵਰਗਾ ਮੂੰਹ ਹੈ ਤੇਰਾ ਸ਼ੀਦਾ ਓਏ ਦਰਾ ਨਾ ਆ ਇੰਨੀ ਦੇਰ ਹੋ ਗਈ ਮੈਂ ਧੱਕੇ ਖਾਣਾ ਪਿਆ ਅੱਛਾ ਇਹਦਾ ਕੀ ਸੋਚਿਆ ਤੂੰ ਤੇਰਾ ਮੈਂ ਬਾਅਦ ਚ ਸੋਚਾਂਗੀ ਪਹਿਲੇ ਮੈਂ ਸੂਫੀ ਦਾ ਸੋਚਾਂ ਵਾਹ ਮਾਸ਼ਾਅੱਲਾ ਲਾਲੇ ਮਾਂ ਆਪਣੇ ਬੱਚਿਆਂ ਦਾ ਸੋਚਦੀ ਇਹ ਕੋਲੇ ਇਹ ਇਹ ਡੱਡੂ ਇਹਦੇ ਨਾਲ ਦਾ ਮੇਰੇ ਕੋਲ ਵੀ ਹੈ ਜਿੱਦਣ ਤੁਹਾਡੀ ਛਪੜੀ ਚ ਵੜ ਗਿਆ ਨਾ ਕੜਾ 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 ਇਹਦੇ ਨਾਲ ਦਾ ਮੇਰੇ ਕੋਲ ਵੀ ਹੈ ਮੇਰੇ ਨਾਲ ਦਾ ਵੀ ਕੋਲ ਹੈ ਕਿੱਥੇ ਵੇ ਮੇਰੇ ਨਾਲ ਦਾ ਤੁਹਾਡੇ ਕੋਲ ਹੈ ਬਾਜੀ ਨੂੰ ਪੁੱਛੋ ਬਹੁਤਾ ਬਹੁਤਾ ਪਿਆਰ ਉਹਦੇ ਨਾਲ ਤੁਹਾਡੀ ਅੰਮੀ ਕਰਦੇ ਨੇ ਕਿ ਫੁੱਫੋ ਭੈਣ ਆ ਆ ਤੇਰੀ ਵਾ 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 ਪੁੱਛੋ ਬੱਟ ਬੱਟ अल्लाह पाक दी खास खास लानत है अच्छा अवे है मैं की कदे बेटे अवे पानी आउंदे आ पानी आउंदे तेनू कोई लेंदा कोई नहीं हाँ। प्यारा आदमी है प्यारे अच्छा की हाल अच्छा तेरिया ਤੇਰੀਆਂ ਜੋਆ ਤੇ ਆਪਸ ਕਹਿੰਦੀਆਂ ਹੋਣੀਆਂ ਭੈਣਾ ਸਾਡੇ ਘਰ ਤੇ ਟਾਇਲ ਪੱਥਰ ਲੱਗਾ ਖੁਸ਼ ਨੇ ਇੱਧਰ ਪੈਣਗੇ ਸਾਰੇ ਅੱਛਾ ਕੋਡੂ ਹਾਂ ਕੋਡੂ ਅੱਡਾ ਅੱਡਾ ਬਦਤਮੀਜ਼ ਮੈਨੂੰ ਰਾਤੀ ਉੱਠ ਕੇ ਕਹਿੰਦਾ ਦੇ ਕੀ ਦੇ ਓਏ ਯਾਰ ਰੋਟੀ ਸਾਨੂੰ ਵੀ ਨਾ ਮਰਵਾ ਓਏ ਸਾਲਨ ਪਾਗਲ ਪਾਗਲ ਓਏ ਸਾਲਨ ਸੁਣ ਨਹੀਂ ਸੀ ਨਾਲ ਓ ਪਹਿਲਾਂ ਤੂੰ ਦੇ ਓ ਪਹਿਲਾਂ ਤੇ ਗੱਲਾਂ ਠੀਕ ਕਰ ਲਿਆ ਕਰ भोले वास्ते रेड पू मंगाओ बेटे रेड बुल पी रहा 400 का लैके देना पू निकल जाता मार दी